चेतावनी भाग दूसरा शब्द 19वां। सोता मन का से जागे पाई, सोयो पाओ मैं करूं बखान। ਇਹ ਸ੍ਰੀ ਹਜ਼ੂਰ ਸਵਾਮੀ ਜੀ ਮਹਾਰਾਜ ਦੀ ਬਾਣੀ ਹੈ। ਆਪ ਸਮਝਾਉਂਦੇ ਹਨ ਕਿ ਸਾਡੇ ਔਰ ਪਰਮਾਤਮਾ ਦੇ ਦਰਮਿਆਨ ਅਗਰ ਕੋਈ ਰੁਕਾਵਟ ਹੈ, ਅਗਰ ਕੋਈ ਪਰਦਾ ਹੈ, ਉਹ ਕੇਵਲ ਆਪਣੇ ਮਨ ਦਾ ਪਰਦਾ ਹੈ। ਉਹ ਪਰਮਾਤਮਾ ਜਿਸ ਨੂੰ ਅਸੀਂ ਸਭ ਦੁਨੀਆ ਦੇ ਜੀ ਵਾਪਸ ਜਾ ਕੇ ਮਿਲਣਾ ਚਾਹੁੰਦੇ ਹਾਂ, ਉਹ ਪਰਮਾਤਮਾ ਕਿਤੇ ਬਾਹਰ ਨਹੀਂ ਹੈ। ਉਹ ਸਾਡੇ ਸਰੀਰ ਦੇ ਅੰਦਰ ਹੈ, ਉਹ ਸਾਡੀ ਦੇਹ ਔਰ ਸਾਡੇ ਵਜੂਦ ਦੇ ਅੰਦਰ ਹੈ। ਸਾਨੂੰ ਨਜ਼ਰ ਨਹੀਂ ਆਉਂਦਾ ਕਿਉਂਕਿ ਸਾਡੇ ਔਰ ਮਾਲਕ ਦੇ ਦਰਮਿਆਨ ਇਹ ਮਨ ਦੀ ਬੜੀ ਜ਼ਬਰਦਸਤ ਰੁਕਾਵਟ ਹੈ। ਇਸੇ ਵਾਸਤੇ ਆਪ ਕਹਿੰਦੇ ਹਨ, ਜਿਨ੍ਹਾਂ ਨੇ ਮਾਰ मन डाला उन्हीं को सूरमा कहना, बड़ा बैरी ये मन घट में इसी का जीतना कठना। ਇਹ ਜਿਹੜਾ ਮਨ ਹੈ ਇਹ ਸਾਡੇ ਹਰ ਇੱਕ ਦੇ ਅੰਦਰ ਹੈ। ਦੁਨੀਆ ਅੰਦਰ ਬੜੇ ਬੜੇ ਸੂਰਮੇ ਲੋਕ ਹੋਏ ਹਨ, ਬਹਾਦਰ ਲੋਕ ਹੋਏ ਹਨ। ਉਹਨਾਂ ਦੀ ਬਹਾਦਰੀ ਦੇ ਨਾਲ ਸਾਡੀਆਂ ਹਿਸਟਰੀਆਂ ਭਰੀਆਂ ਹੋਈਆਂ ਹਨ। ਕਈਆਂ ਨੇ ਆਪਣੇ ਕੁਨਬੇ ਦੀ ਖਾਤਰ, ਕਬੀਲੇ ਦੀ ਖਾਤਰ, ਕੌਮਾਂ ਦੀ ਖਾਤਰ, ਮਜ਼ਹਬਾਂ ਦੀ ਖਾਤਰ, ਮੁਲਕਾਂ ਦੀਆਂ ਖਾਤਰ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ। ਲੇਕਿਨ ਆਪ ਸਮਝਾਉਂਦੇ ਹਨ ਉਹਨਾਂ ਤੋਂ ਵੀ ਇੱਕ ਵੱਡਾ ਸੂਰਮਾ ਔਰ ਬਹਾਦਰ ਹੈ ਜਿਹੜਾ ਆਪਣੇ ਨਫਸ ਤੇ ਕਾਬੂ ਪਾ ਲੈਂਦਾ ਹੈ, ਆਪਣੇ ਮਨ ਤੇ ਕਾਬੂ ਪਾ ਲੈਂਦਾ ਹੈ। ਔਰ ਇਹ ਦੁਸ਼ਮਣ ਵੀ ਐਸਾ ਹੈ ਕਿ ਕਿਤੇ ਬਾਹਰ ਨਹੀਂ ਹੈ, ਸਾਡੇ ਸਰੀਰ ਅੰਦਰ ਬੈਠਾ ਹੋਇਆ ਹੈ, ਸਾਡੀ ਦੇਹ ਔਰ ਵਜੂਦ ਅੰਦਰ ਬੈਠਾ ਹੋਇਆ ਹੈ। ਅਗਰ ਦੁਸ਼ਮਣ ਕਿਤੇ ਬਾਹਰ ਹੁੰਦਾ, ਅਸੀਂ ਬੰਦੂਕਾਂ ਦੇ ਪਹਿਰੇ ਲਗਾ ਸਕਦੇ ਸੀ, ਅਸੀਂ ਤੋਪਾਂ ਦੇ ਪਗਾਰੇ ਲਗਾ ਸਕਦੇ ਸੀ, ਜਾਂ ਡਰਦੇ ਕਿਤੇ ਜੰਗਲਾਂ ਪਹਾੜਾਂ ਵਿੱਚ ਛੁਪ ਕੇ ਬੈਠ ਸਕਦੇ ਸੀ। ਲੇਕਿਨ ਆਪ ਸਮਝਾਉਂਦੇ ਹਨ ਇਹ ਐਸਾ ਦੁਸ਼ਮਣ ਹੈ ਕਿ ਜਿਹੜਾ ਸਰੀਰ ਦੇ ਅੰਦਰ ਹੀ ਬੈਠਾ ਹੋਇਆ ਹੈ। ਪਤਾ ਨਹੀਂ ਕਿਹੜੇ ਵੇਲੇ ਧੋਖਾ ਦੇ ਦੇਣਾ ਹੈ, ਕਿਹੜੇ ਵੇਲੇ ਇਸਨੇ ਉਂਗਲੀਆਂ ਤੇ ਨਚਾਉਣਾ ਸ਼ੁਰੂ ਕਰ ਦੇਣਾ ਹੈ। ਕਦੇ ਦੋਸਤ ਬਣ ਕੇ ਗੁੰਮਰਾਹ ਕਰ ਦਿੰਦਾ ਹੈ, ਕਦੇ ਦੁਸ਼ਮਣ ਬਣ ਕੇ ਡਰਾ ਧਮਕਾ ਕੇ ਗਲਤ ਰਸਤੇ ਤੇ ਪਾ ਦਿੰਦਾ ਹੈ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਨਾਨਕ ਮਨ ਜੀਤੇ ਜਗ ਜੀਤ। ਅਗਰ ਤੁਸੀਂ ਮਨ ਨੂੰ ਜਿੱਤ ਲਵੋਗੇ, ਤੁਸੀਂ ਤਾਂ ਸਾਰੇ ਦੁਨੀਆ ਦੇ ਬਣਾਉਣ ਵਾਲੇ ਨੂੰ ਜਿੱਤ ਲਵੋਗੇ। ਸੋਚ ਕੇ ਦੇਖ ਲਓ, ਇਹ ਆਪਣਾ ਮਨ ਹੀ ਤਾਂ ਹੈ ਜਿਸ ਦੇ ਤਾਬੇ ਹੋ ਕੇ ਅੱਜ ਭਰਾ ਭਰਾ ਦਾ ਦੁਸ਼ਮਣ ਹੈ, ਕੌਮ ਕੌਮ ਦੀ ਦੁਸ਼ਮਣ ਹੈ, ਮਜ਼ਹਬ ਮਜ਼ਹਬ ਦਾ ਦੁਸ਼ਮਣ ਹੈ, ਮੁਲਕ ਮੁਲਕ ਦਾ ਦੁਸ਼ਮਣ ਹੈ। ਰੋਜ਼ ਆਪਾਂ ਅਖਬਾਰਾਂ ਪੜ੍ਹਦੇ ਹਾਂ ਔਰ ਰੇਡੀਓ ਸੁਣਦੇ ਹਾਂ, ਕਿਸ ਤਰ੍ਹਾਂ ਲੋਕ ਇੱਕ ਦੂਸਰੇ ਦੇ ਖੂਨ ਦੇ ਪਿਆਸੇ ਹੋਏ ਬੈਠੇ ਹਨ। ਇਹ ਜੋ ਵੀ ਹੈ ਸਾਡਾ ਮਨ ਹੈ ਜਿਹੜਾ ਹਰ ਇੱਕ ਨੂੰ ਉਂਗਲੀਆਂ ਤੇ ਟਪਾਉਣ ਲੱਗਾ ਹੋਇਆ ਹੈ। ਜਿਤਨਾ ਚਿਰ ਅਸੀਂ ਇਸ ਨੂੰ ਕਾਬੂ ਨਹੀਂ ਕਰਦੇ, ਅਸੀਂ ਵਾਪਸ ਜਾ ਕੇ ਕਦੇ ਵੀ ਪਰਮਾਤਮਾ ਨੂੰ ਮਿਲ ਨਹੀਂ ਸਕਦੇ। ਮਨ ਨੂੰ ਕਾਬੂ ਕਰਨ ਦਾ ਕੀ ਮਤਲਬ ਹੈ? ਜਿਸ ਤਰ੍ਹਾਂ ਸਾਡੀ ਆਤਮਾ ਉਸ ਪਰਮਾਤਮਾ ਦੀ ਅੰਸ਼ ਹੈ, ਇਸੇ ਤਰ੍ਹਾਂ ਮਨ ਵੀ ਕੋਈ ਛੋਟੀ ਜਿਹੀ ਚੀਜ਼ ਨਹੀਂ ਹੈ। ਇਹ ਵੀ ਬ੍ਰਹਮ ਦੀ ਅੰਸ਼ ਹੈ, ਤਿਰਕੁਟੀ ਦਾ ਰਹਿਣ ਵਾਲਾ ਹੈ। ਔਰ ਲੇਕਿਨ ਵਿਸ਼ਿਆਂ ਵਕਾਰਾਂ, ਸ਼ਰਾਬਾਂ, ਕਬਾਬਾਂ, ਇੰਦਰੀਆਂ ਦੇ ਭੋਗਾਂ ਵਿੱਚ ਫਸ ਕੇ ਆਪਣੇ ਆਪ ਨੂੰ ਖੋ ਬੈਠਾ ਹੈ, ਆਪਣੇ ਅਸਲ ਨੂੰ ਖੋ ਬੈਠਾ ਹੈ। ਜੋ ਮਨ ਕਰਮ ਕਰਦਾ ਹੈ, ਉਸ ਦਾ ਨਤੀਜਾ ਸਾਥ ਸਾਥ ਸਾਡੀ ਆਤਮਾ ਨੂੰ ਦੇਣਾ ਪੈਂਦਾ ਹੈ, ਕਿਉਂਕਿ ਸਾਡੇ ਰੂਹ ਔਰ ਮਨ ਦੀ ਗੱਠ ਬੱਝੀ ਹੋਈ ਹੈ। ਔਰ ਉਹਨਾਂ ਕਰਮਾਂ ਕਰਕੇ ਜਿੱਥੇ ਵੀ ਸਾਡੇ ਕਰਮ ਲਿਜਾਂਦੇ ਹਨ, ਉੱਥੇ ਜਾ ਕੇ ਸਾਨੂੰ ਜਨਮ ਲੈਣਾ ਪੈਂਦਾ ਹੈ। ਔਰ ਜਿੱਥੇ ਵੀ ਜਨਮ ਲੈਂਦੇ ਹਾਂ, ਦੁੱਖ ਔਰ ਮੁਸੀਬਤਾਂ ਸਾਨੂੰ ਸਹਿਣੀਆਂ ਪੈਂਦੀਆਂ ਹਨ। ਜਿਤਨਾ ਅਰਸਾ ਸਾਡੀ ਆਤਮਾ ਇਸ ਮਨ ਦਾ ਛਾਤ ਨਹੀਂ ਛੱਡਦੀ, ਨਾ ਸਾਨੂੰ ਕਦੇ ਆਪਣੇ ਆਪ ਦਾ ਪਤਾ ਲੱਗ ਸਕਦਾ ਹੈ, ਨਾ ਸਾਨੂੰ ਕਦੇ ਆਪਣੇ ਅਸਲ ਦਾ ਪਤਾ ਲੱਗ ਸਕਦਾ ਹੈ। ਇਸੇ ਵਾਸਤੇ ਸੋਕਰੇਟੀਸ ਨੇ ਕਿਹਾ ਸੀ, ਨੋ ਥਾਈ ਸੈਲਫ, ਸਭ ਤੋਂ ਪਹਿਲਾਂ ਆਪਣੇ ਆਪ ਨੂੰ ਪਹਿਚਾਨੋ। ਇਹੋ ਗੁਰੂ ਨਾਨਕ ਸਾਹਿਬ ਨੇ ਸਮਝਾਇਆ ਸੀ, ਸੋ ਜਨ ਨਿਰਮਲ ਜਿਨ ਆਪ ਪਛਾਤਾ। ਉਹ ਸ਼ਖਸ ਨਿਰਮਲ ਹਨ, ਪਿਓਰ ਹਨ, ਪਵਿੱਤਰ ਹਨ, ਜਿਹੜੇ ਆਪਣੇ ਆਪ ਨੂੰ ਪਹਿਚਾਨਣ ਦੇ ਕਾਬਲ ਬਣ ਜਾਂਦੇ ਹਨ।
ਅਸੀਂ ਆਪਣੇ ਆਪ ਨੂੰ ਕਦੋਂ ਪਹਿਚਾਨਦੇ ਹਾਂ? ਜਦੋਂ ਅਸੀਂ ਮਨ ਔਰ ਮਾਇਆ ਦੇ ਦਾਇਰੇ ਤੋਂ ਪਾਰ ਚਲੇ ਜਾਂਦੇ ਹਾਂ, ਜਦੋਂ ਸਾਡੇ ਆਤਮਾ ਤੋਂ ਸਭ ਗੰਦੇ ਗੰਦੇ ਗਲਾਫ ਉਤਰ ਜਾਂਦੇ ਹਨ, ਜਦੋਂ ਸਾਡੇ ਰੂਹ ਔਰ ਮਨ ਦੀ ਗੱਠ ਖੁੱਲ ਜਾਂਦੀ ਹੈ। ਸੋ ਅਸੀਂ ਜੋ ਵੀ ਕੋਸ਼ਿਸ਼ ਕਰਨੀ ਹੈ, ਕੋਈ ਤਰੀਕਾ ਸੋਚਣਾ ਹੈ, ਕੋਈ ਉਪਾਅ ਕਰਨਾ ਹੈ, ਇਹ ਰੂਹ ਔਰ ਮਨ ਦੀ ਗੱਠ ਖੋਲਣ ਦਾ ਕਰਨਾ ਹੈ। ਤੁਸੀਂ ਦੇਖੋ ਬੱਦਲਾਂ ਦੇ ਅੰਦਰ ਪਾਣੀ ਕਿਤਨਾ ਸਾਫ਼ ਸੁਥਰਾ ਹੁੰਦਾ ਹੈ, ਲੇਕਿਨ ਜਦੋਂ ਬਰਸਾਤ ਹੁੰਦੀ ਹੈ ਉਹ ਜ਼ਮੀਨ ਤੇ ਆ ਜਾਂਦਾ ਹੈ, ਕਿਤਨੀ ਗੰਦਗੀ ਇਕੱਠੀ ਕਰ ਲੈਂਦਾ ਹੈ, ਸਟੈਗਨੇਟ ਕਰਦਾ ਹੈ, ਉਹਦੇ ਅੰਦਰੋਂ ਬਦਬੂ ਆਉਣੀ ਸ਼ੁਰੂ ਹੋ ਜਾਂਦੀ ਹੈ। ਉਹ ਅਖੀਰ ਪਾਣੀ ਆਪਣੇ ਆਪ ਨੂੰ ਗੰਦਗੀ ਦਾ ਹਿੱਸਾ ਹੀ ਸਮਝਣਾ ਸ਼ੁਰੂ ਕਰ ਦਿੰਦਾ ਹੈ। ਜਦੋਂ ਉਸ ਨੂੰ ਸੂਰਜ ਦੀ ਤਪਸ਼ ਮਿਲਦੀ ਹੈ, ਉਹ ਬੁਖਾਰਾਤ ਬਣ ਕੇ ਗੰਦਗੀ ਨੂੰ ਛੱਡਦਾ ਹੈ। ਉਹਨੂੰ ਹੋਸ਼ ਆ ਜਾਂਦੀ ਹੈ, ਮੈਂ ਕੋਈ ਹੋਰ ਚੀਜ਼ ਹਾਂ, ਗੰਦਗੀ ਕੋਈ ਹੋਰ ਚੀਜ਼ ਹੈ। ਮੈਂ ਗੰਦਗੀ ਦਾ ਸਾਥ ਲੈ ਕੇ ਆਪਣੇ ਆਪ ਨੂੰ ਗੰਦਗੀ ਸਮਝੀ ਬੈਠਾ ਸੀ। ਜਦੋਂ ਗੰਦਗੀ ਤੋਂ ਅਲੱਗਾ ਹੁੰਦਾ ਹੈ, ਫਿਰ ਉਹਨੂੰ ਅਸਲ ਦਾ ਪਤਾ ਲੱਗਦਾ ਹੈ ਕਿ ਅਸਮਾਨ ਦੇ ਅੰਦਰ ਬੱਦਲ ਹਨ। ਸਿੱਧਾ ਜਾ ਕੇ ਬੱਦਲਾਂ ਵਿੱਚ ਹੀ ਸਮਾ ਜਾਂਦਾ ਹੈ। ਇਹੋ ਸਾਡੇ ਸਾਰਿਆਂ ਦੇ ਆਤਮਾ ਦੀ ਹਾਲਤ ਹੈ। ਇਹ ਉਸ ਪਰਮਾਤਮਾ ਦੀ ਅੰਸ਼ ਹੈ, ਲੇਕਿਨ ਮਨ ਦੇ ਤਾਬੇ ਹੋ ਕੇ ਆਪਣੇ ਆਪ ਨੂੰ ਬਿਲਕੁਲ ਖੋ ਬੈਠੀ ਹੈ, ਬਿਲਕੁਲ ਭੁੱਲ ਬੈਠੀ ਹੈ। ਇਸ ਵਾਸਤੇ ਮਹਾਤਮਾ ਕਹਿੰਦੇ ਹਨ ਕਿ ਜਿਤਨਾ ਚਿਰ ਤੁਸੀਂ ਮਨ ਨੂੰ ਕਾਬੂ ਨਹੀਂ ਕਰੋਗੇ, ਜਿਤਨਾ ਤੁਸੀਂ ਮਨ ਨੂੰ ਨਿਰਮਲ ਨਹੀਂ ਕਰੋਗੇ, ਪਵਿੱਤਰ ਨਹੀਂ ਕਰੋਗੇ, ਪਿਓਰ ਨਹੀਂ ਕਰੋਗੇ, ਮਨ ਨੂੰ ਵਾਪਸ ਬ੍ਰਹਮ ਤਿਰਕੁਟੀ ਆਪਣੇ ਟਿਕਾਣੇ ਤੇ ਨਹੀਂ ਪਹੁੰਚਾਵੋਗੇ, ਨਾ ਤੁਸੀਂ ਕਦੇ ਆਪਣੇ ਆਪ ਨੂੰ ਪਹਿਚਾਨਣ ਦੇ ਕਾਬਿਲ ਬਣ ਸਕਦੇ ਹੋ, ਨਾ ਤੁਸੀਂ ਕਦੇ ਵਾਪਸ ਜਾ ਕੇ ਪਰਮਾਤਮਾ ਨੂੰ ਪਹਿਚਾਨਣ ਦੇ ਕਾਬਿਲ ਬਣ ਸਕਦੇ ਹੋ। ਹੁਣ ਅਸੀਂ ਸਭ ਦੁਨੀਆ ਦੇ ਜੀਵ ਆਪੋ ਆਪਣੀ, ਇਸੇ ਵਾਸਤੇ ਸਵਾਮੀ ਜੀ ਕਹਿੰਦੇ ਹਨ ਕਿ ਸਾਡਾ ਮਨ ਇਹਨਾਂ ਇੰਦਰੀਆਂ ਦੇ ਭੋਗਾਂ, ਵਿਸ਼ਿਆਂ, ਵਿਕਾਰਾਂ ਵਿੱਚ ਫਸ ਕੇ ਜਨਮਾਂ ਜਨਮਾਂ ਤੋਂ ਸੁੱਤਾ ਹੋਇਆ ਚਲਿਆ ਆ ਰਿਹਾ ਹੈ। ਸੁੱਤਾ ਹੋਇਆ ਕਿਉਂ ਕਹਿੰਦੇ ਹਨ? ਕਿਉਂਕਿ ਆਪਣੇ ਅਸਲ ਨੂੰ ਭੁੱਲਾ ਬੈਠਾ ਹੈ, ਆਪਣੇ ਘਰ ਨੂੰ ਭੁੱਲਾ ਬੈਠਾ ਹੈ, ਇਹਨਾਂ ਇੰਦਰੀਆਂ ਨੂੰ ਅਸਲ ਸਮਝੀ ਬੈਠਾ ਹੈ, ਇਸ ਰਚਨਾ ਨੂੰ ਅਸਲ ਸਮਝੀ ਬੈਠਾ ਹੈ। ਇਸ ਵਾਸਤੇ ਇੰਦਰੀਆਂ ਦੇ ਭੋਗਾਂ ਨਾਲ ਇਸ ਦਾ ਪਿਆਰ ਹੈ, ਰਚਨਾ ਦੀਆਂ ਸ਼ਕਲਾਂ ਔਰ ਪਦਾਰਥਾਂ ਨਾਲ ਇਸ ਦਾ ਪਿਆਰ ਹੈ। ਸੋ ਇਹ ਜਨਮਾਂ ਜਨਮਾਂ ਤੋਂ ਸੁੱਤਾ ਹੋਇਆ ਚਲਿਆ ਆ ਰਿਹਾ ਹੈ। ਇਸ ਵਾਸਤੇ ਕਹਿੰਦੇ ਹਨ ਕਿ ਸਾਨੂੰ ਕੀ ਉਪਾਅ ਕਰਨਾ ਚਾਹੀਦਾ ਹੈ, ਕੀ ਤਰੀਕਾ ਸੋਚਣਾ ਚਾਹੀਦਾ ਹੈ ਕਿ ਜਿਹੜਾ ਜਨਮਾਂ ਜਨਮਾਂ ਤੋਂ ਮਨ ਸਾਡਾ ਸੁੱਤਾ ਹੋਇਆ ਹੈ, ਇਹ ਜਾਗ ਪਵੇ। ਜਾਗਣ ਦਾ ਕੀ ਮਤਲਬ ਹੈ? ਇਹਨੂੰ ਆਪਣੇ ਆਪ ਦੀ ਸੋਝੀ ਆ ਜਾਵੇ, ਇਹਨੂੰ ਆਪਣੇ ਅਸਲ ਦੀ ਸੋਝੀ ਆ ਜਾਵੇ, ਇਹਨੂੰ ਆਪਣੇ ਘਰ ਪਹੁੰਚਣ ਦਾ ਤਰੀਕਾ ਔਰ ਸਾਧਨ ਪਤਾ ਲੱਗ ਜਾਵੇ, ਇਹ ਵਾਪਸ ਬ੍ਰਹਮ ਤਿਰਕੁਟੀ ਆਪਣੇ ਟਿਕਾਣੇ ਪਹੁੰਚ ਜਾਵੇ। ਕਿਉਂਕਿ ਮਨ ਵੀ ਜਿਤਨਾ ਚਿਰ ਇੰਦਰੀਆਂ ਦੇ ਭੋਗਾਂ ਦਾ ਗੁਲਾਮ ਹੈ, ਇਹ ਕਦੇ ਸੁੱਖ ਨਹੀਂ ਹਾਸਲ ਕਰ ਸਕਦਾ, ਇਹ ਕਦੇ ਸ਼ਾਂਤੀ ਪ੍ਰਾਪਤ ਨਹੀਂ ਕਰ ਸਕਦਾ। ਜੋ ਵੀ ਥੋੜੇ ਬਹੁਤ ਇਸ ਨੂੰ ਸੁੱਖ ਮਹਿਸੂਸ ਹੁੰਦੇ ਹਨ, ਅਰਸਾ ਪਾ ਕੇ ਸਭ ਦੁੱਖਾਂ ਅੰਦਰ ਤਬਦੀਲ ਹੋਣੇ ਸ਼ੁਰੂ ਹੋ ਜਾਂਦੇ ਹਨ। ਕਿਉਂਕਿ ਜਿਨ੍ਹਾਂ ਚੀਜ਼ਾਂ 'ਚੋਂ ਇਹ ਮਨ ਸੁੱਖ ਢੂੰਢਣ ਦੀ ਕੋਸ਼ਿਸ਼ ਕਰਦਾ ਹੈ, ਉਹ ਸਭ ਸ਼ਕਲਾਂ, ਸਭ ਪਦਾਰਥ ਟੈਂਪਰੇਰੀ ਔਰ ਆਰਜ਼ੀ ਹੀ ਹੁੰਦੇ ਹਨ। ਇਸ ਵਾਸਤੇ ਉਹਨਾਂ ਦਾ ਸੁੱਖ ਵੀ ਤਾਂ ਕੇਵਲ ਟੈਂਪਰੇਰੀ ਔਰ ਆਰਜ਼ੀ ਹੀ ਹੋ ਸਕਦੀ ਹੈ। ਜਿਤਨਾ ਚਿਰ ਸਾਡੇ ਮਨ ਨੂੰ ਉਹ ਚੀਜ਼ ਨਹੀਂ ਮਿਲਦੀ ਜਿਹੜੀ ਕਦੇ ਨਾਸ਼ ਨਹੀਂ ਹੁੰਦੀ, ਕਦੇ ਫਨਾ ਨਹੀਂ ਹੁੰਦੀ, ਇਸ ਦੇ ਅੰਦਰ ਵੀ ਕਦੇ ਸੁੱਖ ਨਹੀਂ ਆ ਸਕਦਾ, ਇਸ ਦੇ ਅੰਦਰ ਵੀ ਕਦੇ ਸ਼ਾਂਤੀ ਨਹੀਂ ਆ ਸਕਦੀ। ਇਸ ਵਾਸਤੇ ਸਵਾਮੀ ਜੀ ਮਹਾਰਾਜ ਪਿਆਰ ਨਾਲ ਸਮਝਾਉਂਦੇ ਹਨ ਕਿ ਜਿਤਨਾ ਚਿਰ ਅਸੀਂ ਮਨ ਨੂੰ ਨਿਰਮਲ ਨਹੀਂ ਕਰਾਂਗੇ, ਪਿਓਰ ਨਹੀਂ ਕਰਾਂਗੇ, ਪਵਿੱਤਰ ਨਹੀਂ ਕਰਾਂਗੇ, ਰੂਹ ਔਰ ਮਨ ਦੀ ਗੱਠ ਨਹੀਂ ਖੋਲਾਂਗੇ, ਮਨ ਦੀ ਰੁਕਾਵਟ ਨੂੰ ਆਪਣੇ ਰਸਤੇ 'ਚੋਂ ਦੂਰ ਨਹੀਂ ਕਰਾਂਗੇ, ਬੇਸ਼ੱਕ ਉਹ ਪਰਮਾਤਮਾ ਸਾਡੇ ਸਾਰਿਆਂ ਦੇ ਅੰਦਰ ਹੈ, ਅਸੀਂ ਕਦੇ ਵੀ ਵਾਪਸ ਜਾ ਕੇ ਪਰਮਾਤਮਾ ਨੂੰ ਮਿਲ ਨਹੀਂ ਸਕਦੇ। ਆਮ ਤੌਰ ਤੇ ਅਸੀਂ ਦੁਨੀਆ ਦੇ ਜੀਵ ਕਿਹੜੇ ਤਰੀਕਿਆਂ ਨਾਲ, ਜੁਗਤੀਆਂ ਨਾਲ, ਸਾਧਨਾ ਨਾਲ ਆਪਣੇ ਮਨ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਆਪ ਅੱਗੇ ਇਸ਼ਾਰਾ ਕਰਦੇ ਹਨ। ਸੋਤਾ ਮਨ ਕਸ ਜਾਗੇ ਪਾਈ, ਸੋਇ ਪਾਉ ਮੈਂ ਕਰੂੰ ਬਖਾਨ, तीर्थ करे बर्त भी राखे, विद्या पढ़ के हुए सुजान,
ਜਦੋਂ ਸੋਚਦੇ ਹਾਂ ਕਿ ਸਾਡਾ ਮਨ ਅਤੀ ਗੰਦਾ ਹੋ ਚੁੱਕਾ ਹੈ, ਅਤੀ ਮੈਲਾ ਹੋ ਚੁੱਕਾ ਹੈ, ਸਾਡੇ ਮਨ ਵਿੱਚ ਖਿਆਲ ਆਉਂਦਾ ਹੈ ਕਿ ਸਾਡੇ ਹਿੰਦੁਸਤਾਨ ਦੇ ਅੰਦਰ 60 ਬੜੇ ਪਵਿੱਤਰ ਤੀਰਥ ਹਨ। ਅਸੀਂ ਉਹਨਾਂ ਤੀਰਥਾਂ ਦੀ ਯਾਤਰਾ ਤੇ ਤੁਰ ਪੈਂਦੇ ਹਾਂ ਕਿ ਸ਼ਾਇਦ ਇਹਨਾਂ ਤੀਰਥਾਂ ਦੇ ਦਰਸ਼ਨ ਕਰਨ ਦੇ ਨਾਲ, ਇਹਨਾਂ ਦੀ ਯਾਤਰਾ ਕਰਨ ਦੇ ਨਾਲ ਸਾਡਾ ਮਨ ਨਿਰਮਲ ਹੋ ਜਾਵੇਗਾ, ਪਿਓਰ ਹੋ ਜਾਵੇਗਾ, ਪਵਿੱਤਰ ਹੋ ਜਾਵੇਗਾ। ਉੱਥੇ ਬੜੇ ਅੱਛੇ ਸਰੋਵਰ ਹਨ, ਉਹਨਾਂ ਅੰਦਰ ਜਾ ਕੇ ਇਸ਼ਨਾਨ ਕਰਨਾ ਸ਼ੁਰੂ ਕਰ ਦਿੰਦੇ ਹਾਂ। ਲੇਕਿਨ ਆਪ ਸਮਝਾਉਂਦੇ ਹਨ ਕਿਤਨੇ ਤੀਰਥ ਯਾਤਰਾ ਕਰ ਲਓ, ਕਿਤਨੇ ਸਰੋਵਰਾਂ ਵਿੱਚ ਇਸ਼ਨਾਨ ਕਰ ਲਓ, ਤੁਹਾਡਾ ਇਸ ਤਰੀਕੇ ਦੇ ਨਾਲ ਕਦੇ ਮਨ ਨਿਰਮਲ ਨਹੀਂ ਹੋ ਸਕਦਾ, ਕਦੇ ਮਨ ਪਿਓਰ ਔਰ ਪਵਿੱਤਰ ਨਹੀਂ ਹੋ ਸਕਦਾ। ਕਿਉਂਕਿ ਇਹ ਤੀਰਥ ਸੰਤਾਂ ਮਹਾਤਮਾ ਨੇ ਬਣਾਏ ਹਨ। ਤੀਰਥ ਕਦੇ ਕਿਸੇ ਨੂੰ ਸੰਤ ਮਹਾਤਮਾ ਨਹੀਂ ਬਣਾਉਂਦਾ। ਔਰ ਫਿਰ ਜਿਸ ਪਰਪਸ ਔਰ ਮਕਸਦ ਵਾਸਤੇ ਮਹਾਤਮਾ ਨੇ ਤੀਰਥ ਬਣਾਏ ਸੀ, ਅੱਜ ਉਹਨਾਂ ਤੀਰਥਾਂ ਤੇ ਉਸ ਚੀਜ਼ ਦਾ ਕਦੇ ਕੋਈ ਜ਼ਿਕਰ ਹੀ ਨਹੀਂ ਕਰਦਾ। ਕਿਸੇ ਜਗ੍ਹਾ ਮਵੈਸ਼ੀਆਂ ਦੀ ਮੰਡੀਆਂ ਲੱਗੀਆਂ ਹੋਈਆਂ ਹਨ, ਕਿਸੇ ਜਗ੍ਹਾ ਪੋਲੀਟੀਕਲ ਪਲੇਟਫਾਰਮ ਬਣੇ ਹੋਏ ਹਨ, ਕਿਸੇ ਜਗ੍ਹਾ ਕੌਮਾਂ ਮਜ਼ਹਬਾਂ ਦੇ ਝਗੜਿਆਂ ਦੇ ਗੁਣ ਗਾਏ ਜਾਂਦੇ ਹਨ। ਜਿਨ੍ਹਾਂ ਦੀ ਯਾਦ ਵਿੱਚ ਉਹ ਤੀਰਥ ਬਣਾਏ ਗਏ ਸੀ, ਉਹਨਾਂ ਨੂੰ ਕੋਈ ਸੁਪਨੇ ਅੰਦਰ ਵੀ ਯਾਦ ਕਰਨ ਦੀ ਕੋਸ਼ਿਸ਼ ਨਹੀਂ ਕਰਦਾ। ਉੱਥੇ ਤਾਂ ਲੋਕਾਂ ਨੂੰ ਰੁਪਇਆ ਪੈਸਾ ਇਕੱਠਾ ਕਰਨ ਦੀ ਆਦਤ ਪਈ ਹੋਈ ਹੈ, ਸਾਡੀਆਂ ਜੇਬਾਂ ਖਾਲੀ ਕਰਨ ਦੀ ਆਦਤ ਪਈ ਹੋਈ ਹੈ। ਸੋ ਐਸੇ ਤੀਰਥਾਂ ਤੇ ਜਾ ਕੇ ਅਸੀਂ ਕੀ ਕਰਾਂਗੇ? ਇਹ ਤੀਰਥਾਂ ਦਾ ਕਸੂਰ ਨਹੀਂ ਹੈ, ਸਾਡਾ ਆਪਣਾ ਕਸੂਰ ਹੈ ਜਿਸ ਤਰੀਕਿਆਂ ਦੇ ਨਾਲ ਅਸੀਂ ਇਹਨਾਂ ਤੀਰਥਾਂ ਦਾ ਇਸਤੇਮਾਲ ਕਰਨ ਲੱਗੇ ਹੋਏ ਹਾਂ। ਇਸ ਵਾਸਤੇ ਕਹਿੰਦੇ ਕਿਤਨੇ ਤੀਰਥ ਕਰਕੇ ਦੇਖ ਲਓ, ਕਿਤਨੇ ਸਰੋਵਰਾਂ ਵਿੱਚ ਇਸ਼ਨਾਨ ਕਰਕੇ ਦੇਖ ਲਓ, ਤੁਹਾਡਾ ਮਨ ਕਿਸ ਤਰ੍ਹਾਂ ਨਿਰਮਲ ਹੋ ਸਕਦਾ ਹੈ, ਪਿਓਰ ਔਰ ਪਵਿੱਤਰ ਹੋ ਸਕਦਾ ਹੈ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਇਹ ਸਰੀਰ ਸਰਵਰ ਹੈ ਸੰਤੋ, ਇਸ਼ਨਾਨ ਕਰੇ ਲਿਵ ਲਾਏ, ਨਾਮ ਇਸ਼ਨਾਨ ਕਰੇ ਸੇ ਜਨ ਨਿਰਮਲ, ਸ਼ਬਦੇ ਮੈਲ ਗਵਾਏ। ਭਰਾਵਾ, ਤੈਨੂੰ ਤੇਰੇ ਸਰੀਰ ਤੋਂ ਵੱਡਾ ਦੁਨੀਆ ਅੰਦਰ ਕੋਈ ਤੀਰਥ, ਕੋਈ ਵੱਡਾ ਸਰੋਵਰ ਨਹੀਂ ਮਿਲਣਾ। ਇਹਦੇ ਅੰਦਰ ਵੜ ਕੇ ਇਸ਼ਨਾਨ ਕਰ। ਅਗਰ ਪਰਮਾਤਮਾ ਨਾਲ ਪਿਆਰ ਪਾਉਣਾ ਹੈ, ਕਿਸ ਚੀਜ਼ ਦਾ ਇਸ਼ਨਾਨ ਕਰਨਾ ਪਵੇਗਾ? ਸ਼ਬਦ ਦਾ ਇਸ਼ਨਾਨ ਕਰਨਾ ਪਵੇਗਾ, ਨਾਮ ਦਾ ਇਸ਼ਨਾਨ ਕਰਨਾ ਪਵੇਗਾ। ਇਸ ਵਾਸਤੇ ਆਪ ਫਰਮਾਉਂਦੇ ਹਨ ਕਿ ਉਹਨਾਂ ਤੀਰਥਾਂ ਤੇ ਜਾ ਕੇ ਸਾਨੂੰ ਮਾਲਿਕ ਦੇ ਮਿਲਣ ਦਾ ਸ਼ੌਕ ਪੈਦਾ ਹੋ ਸਕਦਾ ਹੈ, ਪਿਆਰ ਪੈਦਾ ਹੋ ਸਕਦਾ ਹੈ, ਜਾਂ ਸ਼ਾਇਦ ਤਰੀਕਾ ਔਰ ਸਾਧਨ ਵੀ ਮਿਲ ਸਕੇਗਾ। ਲੇਕਿਨ ਤੀਰਥਾਂ ਤੇ ਜਾਣ ਦੇ ਨਾਲ ਮੁਕਤੀ ਨਹੀਂ ਹੈ। ਜੋ ਕੁਝ ਉੱਥੇ ਜਾ ਕੇ ਸਿੱਖ ਕੇ ਆਉਂਦੇ ਹਾਂ, ਉਸ ਦੇ ਉੱਤੇ ਅਮਲ ਕਰਨ ਦੇ ਨਾਲ ਮੁਕਤੀ ਹੈ। ਅਸੀਂ ਸ਼ਾਇਦ ਸੋਚਦੇ ਹਾਂ ਤੀਰਥ ਯਾਤਰਾ ਕਰਨ ਦੇ ਨਾਲ ਹੀ ਅਸੀਂ ਮੁਕਤੀ ਹਾਸਲ ਕਰ ਸਕਦੇ ਹਾਂ, ਜਾਂ ਉਹਨਾਂ ਸਰੋਵਰਾਂ ਵਿੱਚ ਇਸ਼ਨਾਨ ਕਰਨ ਦੇ ਨਾਲ ਹੀ ਮੁਕਤੀ ਹਾਸਲ ਕਰ ਸਕਦੇ ਹਾਂ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਹਰ ਮੰਦਰ ਇਹ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਸਭ ਤੋਂ ਵੱਡਾ ਅਗਰ ਦੁਨੀਆ ਵਿੱਚ ਕੋਈ ਤੀਰਥ ਹੈ, ਸਾਡਾ ਆਪਣਾ ਸਰੀਰ ਹੈ, ਜਿਹਨੂੰ ਗੁਰੂ ਨਾਨਕ ਸਾਹਿਬ ਹਰੀ ਮੰਦਰ ਕਹਿ ਕੇ ਬਿਆਨ ਕਰਦੇ ਹਨ। ਇਹ ਉਹ ਮੰਦਰ ਹੈ ਜਿਸ ਦੇ ਅੰਦਰ ਜ਼ਿੰਦਾ ਹਰੀ ਬੈਠਾ ਹੋਇਆ ਹੈ। ਕ੍ਰਾਈਸਟ ਨੇ ਟੈਂਪਲ ਆਫ ਲਿਵਿੰਗ ਗॉड ਇਸੇ ਵਾਸਤੇ ਕਹਿ ਕੇ ਯਾਦ ਕਰਾਇਆ ਹੈ ਕਿ ਬਾਹਰ ਦੇ ਜਿਹੜੇ ਮੰਦਰ, ਮਸਜਿਦ, ਗੁਰਦੁਆਰੇ ਬਣਾਏ ਬੈਠੇ ਹੋ, ਉਹਨਾਂ ਅੰਦਰੋਂ ਤੁਹਾਨੂੰ ਪਰਮਾਤਮਾ ਨਹੀਂ ਮਿਲਣਾ। ਅਗਰ ਪਰਮਾਤਮਾ ਦੇਖਣਾ ਚਾਹੁੰਦੇ ਹੋ, ਮਿਲਣਾ ਚਾਹੁੰਦੇ ਹੋ, ਉਹ ਤੁਹਾਡੇ ਸਰੀਰ ਅੰਦਰ ਬੈਠਾ ਹੋਇਆ ਹੈ, ਤੁਹਾਡੀ ਦੇਹ ਔਰ ਵਜੂਦ ਅੰਦਰ ਬੈਠਾ ਹੋਇਆ ਹੈ। ਇਸੇ ਵਾਸਤੇ ਰਿਖੀਆਂ ਮੁਨੀਆਂ ਨੇ ਸਾਡੇ ਸਰੀਰ ਨੂੰ ਨਰ ਨਰੈਣੀ ਦੀ ਕਹਿ ਕੇ ਯਾਦ ਕੀਤਾ ਸੀ। ਇਹ ਉਹ ਦੇਹ ਹੈ ਜਿਹੜੀ ਕਿ ਨਾਰਾਇਣ ਨੇ ਖੁਦ ਪੈਦਾ ਕੀਤੀ ਹੈ, ਜਿਸ ਦੇ ਅੰਦਰ ਉਹ ਖੁਦ ਬੈਠਾ ਹੋਇਆ ਹੈ, ਜਿਸ ਦੇ ਅੰਦਰੋਂ ਹੀ ਆਤਮਾ ਨੂੰ ਮਾਲਕ ਬਣਨ ਦਾ ਫਕਰ ਹਾਸਲ ਹੋ ਸਕਦਾ ਹੈ। ਉਹ ਸਾਡਾ ਸਰੀਰ ਔਰ ਸਾਡੀ ਦੇਹ ਹੈ। ਇਸ ਵਾਸਤੇ ਇਸ ਸਰੀਰ ਤੋਂ ਵੱਡਾ ਦੁਨੀਆ ਅੰਦਰੋਂ ਕਿਹੜਾ ਵੱਡਾ ਤੀਰਥ ਹੋ ਸਕਦਾ ਹੈ। ਇਸੇ ਵਾਸਤੇ ਗੁਰੂ ਸਾਹਿਬ ਕਹਿੰਦੇ, ਕਾਇਆ ਅੰਦਰ ਅੰਮ੍ਰਿਤਸਰ ਸਾਚਾ, ਕਿ ਸਭ ਤੋਂ ਅਗਰ ਦੁਨੀਆ ਅੰਦਰ ਕੋਈ ਵੱਡਾ ਸਰੋਵਰ ਹੈ, ਅੰਮ੍ਰਿਤ ਦਾ ਸਰੋਵਰ ਹੈ, ਉਹ ਸਾਡੇ ਸਰੀਰ ਦੇ ਅੰਦਰ ਹੈ, ਉਹ ਸਾਡੀ ਦੇਹ ਔਰ ਸਾਡੇ ਵਜੂਦ ਦੇ ਅੰਦਰ ਹੈ। ਜਿੱਥੇ ਕਾਂ ਜਾਂਦਾ ਹੈ, ਨਹਾ ਕੇ ਹੰਸ ਬਣ ਕੇ ਨਿਕਲ ਆਉਂਦਾ ਹੈ। ਅਸੀਂ ਮਨਮੁਖ ਲੋਕ ਜਾਂਦੇ ਹਾਂ, ਗੁਰਮੁਖ ਬਣ ਕੇ ਆ ਜਾਂਦੇ ਹਾਂ। ਮਨਮੁਖਾਂ ਨੂੰ ਮਹਾਤਮਾ ਕਊਆ ਕਿਉਂ ਕਹਿੰਦੇ ਹਨ? ਕਊਏ ਦੀ ਕੀ ਖੁਰਾਕ ਹੁੰਦੀ ਹੈ? ਵਿਸ਼ਟਾ ਹੁੰਦੀ ਹੈ, ਗੰਦਗੀ ਹੁੰਦੀ ਹੈ। ਸਾਡੀ ਮਨਮੁਖਾਂ ਦੀ ਕੀ ਖੁਰਾਕ ਹੈ? ਇੰਦਰੀਆਂ ਦੇ ਭੋਗ, ਵਿਸ਼ਿਆਂ, ਵਕਾਰਾਂ, ਸ਼ਰਾਬਾਂ, ਕਬਾਬਾਂ ਦੀਆਂ ਲਸਤਾਂ। ਔਰ ਹੰਸ ਦੀ ਕੀ ਖੁਰਾਕ ਹੈ? ਮੋਤੀ ਹੁੰਦੀ ਹੈ। ਗੁਰਮੁਖਾਂ ਦੀ ਕੀ ਖੁਰਾਕ ਹੈ? ਅੰਦਰ ਅੰਮ੍ਰਿਤ ਨੂੰ ਪੀ ਰਹੇ ਹਨ।
ਇਸ ਵਾਸਤੇ ਮਹਾਤਮਾ ਕਹਿੰਦੇ ਹਨ ਕਿ ਜਿਹੜੇ ਅਸੀਂ ਦੁਨੀਆ ਦੇ ਜੀ ਮਨਮੁਖ ਸੀ, ਬਾਹਰ ਤੇ ਗੰਦਗੀ ਨਾਲ ਪਿਆਰ ਪਾਈ ਬੈਠੇ ਸੀ, ਉਸ ਅੰਮ੍ਰਿਤ ਦੇ ਸਰੋਵਰ ਵਿੱਚ ਇਸ਼ਨਾਨ ਕਰਨ ਦੇ ਨਾਲ ਗੁਰਮੁਖ ਬਣ ਕੇ ਆ ਜਾਂਦੇ ਹਾਂ। ਉਸ ਅੰਮ੍ਰਿਤ ਨੂੰ ਆਪਣੇ ਅੰਦਰੋਂ ਪੀਣਾ ਸ਼ੁਰੂ ਕਰ ਦਿੰਦੇ ਹਾਂ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਕਿ ਸਤਿਗੁਰ ਪੁਰਖ ਅੰਮ੍ਰਿਤ ਸਰ ਵਡ ਭਾਗੀ ਨਾ ਬਣਾਏ। ਸਤਿਗੁਰ ਪੁਰਖਾਂ ਦੀ ਜਿਹੜੀ ਸੰਗਤ ਔਰ ਸੋਭਤ ਹੈ, ਉਹ ਹੀ ਸਭ ਤੋਂ ਵੱਡਾ ਅੰਮ੍ਰਿਤ ਦਾ ਸਰੋਵਰ ਹੈ। ਲੇਕਿਨ ਕੋਈ ਖੁਸ਼ਕਿਸਮਤ ਭਾਗਾਂ ਵਾਲਾ ਜੀਵ, ਖੁਸ਼ਕਿਸਮਤ ਜੀਵ ਹੈ ਜਿਹੜਾ ਦੁਨੀਆ ਦੇ ਤਾਨਿਆਂ ਮੇਲਿਆਂ ਦੀ ਨਾ ਪਰਵਾਹ ਕਰਦਾ ਹੋਇਆ ਇਸ ਅੰਮ੍ਰਿਤ ਦੇ ਸਰੋਵਰ ਵਿੱਚ ਆ ਕੇ ਇਸ਼ਨਾਨ ਕਰਦਾ ਹੈ। ਉਸ ਨੂੰ ਕੀ ਫਾਇਦਾ ਪ੍ਰਾਪਤ ਹੁੰਦਾ ਹੈ? ਉੱਥੇ ਜਨਮ ਜਨਮ ਕੀ ਮਲ ਉਤਰੇ, ਨਿਰਮਲ ਨਾਮ ਦ੍ਰਿੜਾਏ। ਉਹਨਾਂ ਦੀ ਸੰਗਤ ਔਰ ਸੋਭਤ ਵਿੱਚ ਜਾ ਕੇ ਨਾਮ ਦੀ ਕਮਾਈ ਕਰਨ ਦੇ ਨਾਲ ਜਨਮਾਂ ਜਨਮਾਂ ਦੀਆਂ ਮੈਲਾਂ ਉਤਰ ਜਾਂਦੀਆਂ ਹਨ। ਸੋ ਇਹ ਜਿਹੜੀਆਂ ਮਨ ਦੀਆਂ ਜਨਮਾਂ ਦੀਆਂ ਮੈਲਾਂ ਹਨ, ਇਹ ਤੀਰਥਾਂ ਤੇ ਜਾਣ ਦੇ ਨਾਲ ਨਹੀਂ ਉਤਰਨੀਆਂ, ਇਹ ਸਰੋਵਰਾਂ ਵਿੱਚ ਇਸ਼ਨਾਨ ਕਰਨ ਦੇ ਨਾਲ ਨਹੀਂ ਉਤਰਨੀਆਂ। ਇਹ ਤਾਂ ਉਸ ਸ਼ਬਦ ਦੀ ਕਮਾਈ ਨਾਲ ਉਤਰਨੀਆਂ ਹਨ, ਉਸ ਨਾਮ ਦੀ ਕਮਾਈ ਨਾਲ ਉਤਰਨੀਆਂ ਹਨ। ਇਸ ਵਾਸਤੇ ਸਵਾਮੀ ਜੀ ਕਹਿੰਦੇ ਕਿਤਨੇ ਤੀਰਥਾਂ ਤੇ ਘੁੰਮ ਕੇ ਦੇਖ ਲੋ, ਕਿਤਨੇ ਸਰੋਵਰਾਂ ਵਿੱਚ ਇਸ਼ਨਾਨ ਕਰਕੇ ਦੇਖ ਲੋ, ਜਿਤਨੇ ਮਰਜ਼ੀ ਗ੍ਰੰਥ ਪੋਥੀਆਂ ਵੇਦ ਸ਼ਾਸਤਰ ਪੜ੍ਹ ਕੇ ਦੇਖ ਲੋ, ਉਤਨਾ ਮਨ ਵਿੱਚ ਅਭਿਮਾਨ ਆ ਜਾਏਗਾ, ਹੰਕਾਰ ਆ ਜਾਵੇਗਾ। ਆਪਣੇ ਆਪ ਨੂੰ ਬੜੇ ਵਿਦਵਾਨ ਸਮਝਣਾ ਸ਼ੁਰੂ ਕਰ ਦਿੰਦੇ ਹਾਂ, ਲੋਕਾਂ ਨੂੰ ਹਕੀਰ ਸਮਝਣਾ ਸ਼ੁਰੂ ਕਰ ਦਿੰਦੇ ਹਾਂ। ਜਿਸ ਮਨ ਵਿੱਚ ਨਿਮਰਤਾ ਆਉਣੀ ਸੀ, ਆਜਜ਼ੀ ਆਉਣੀ ਸੀ, ਉਹਦੇ ਅੰਦਰ ਹੋਰ ਹੰਕਾਰ ਹੋ ਜਾਂਦਾ ਹੈ। ਇਹ ਕੋਈ ਗ੍ਰੰਥਾਂ ਪੋਥੀਆਂ ਵੇਦਾਂ ਸ਼ਾਸਤਰਾਂ ਦੇ ਪੜ੍ਹਨ ਦਾ ਨੁਕਸ ਨਹੀਂ ਹੈ। ਜਿਸ ਪਰਪਸ ਔਰ ਮਕਸਦ ਨਾਲ ਪੜ੍ਹਦੇ ਹਾਂ, ਇਹ ਸਾਡੇ ਪੜ੍ਹਨ ਦਾ ਨੁਕਸ ਹੈ। ਸੋ ਇਸ ਵਾਸਤੇ ਆਪ ਫਰਮਾਉਂਦੇ ਹਨ, ਗ੍ਰੰਥਾਂ ਪੋਥੀਆਂ ਵੇਦਾਂ ਸ਼ਾਸਤਰ ਨੇ ਤਾਂ ਸਾਡੇ ਅੰਦਰ ਸ਼ੌਕ ਪੈਦਾ ਕਰਨਾ ਹੈ, ਪਿਆਰ ਪੈਦਾ ਕਰਨਾ ਹੈ, ਤਰੀਕਾ ਦੱਸਣਾ ਹੈ, ਸਾਧਨ ਦੱਸਣਾ ਹੈ। ਉਹਨਾਂ ਦੇ ਪੜ੍ਹਨ ਦੇ ਅੰਦਰ ਮੁਕਤੀ ਨਹੀਂ ਹੈ। ਜੋ ਕੁਝ ਪੜ੍ਹਦੇ ਹਾਂ ਉਸ ਦੇ ਉੱਤੇ ਅਮਲ ਕਰਨ ਦੇ ਉੱਤੇ ਮੁਕਤੀ ਹੈ। ਅਗਰ ਸਾਰੀ ਉਮਰ ਰੇਲਵੇ ਦੇ ਟਾਈਮ ਟੇਬਲ ਨੂੰ ਹੀ ਪੜ੍ਹਦੇ ਰਹਾਂਗੇ, ਪੜ੍ਹਾਉਂਦੇ ਰਹਾਂਗੇ, ਰੇਲਵੇ ਦਾ ਸਫ਼ਰ ਤਾਂ ਕਦੇ ਕਿਸੇ ਦਾ ਤੈਅ ਨਹੀਂ ਹੁੰਦਾ। ਅਗਰ ਸਾਰੀ ਉਮਰ ਡਾਕਟਰ ਦੀਆਂ ਕਿਤਾਬਾਂ ਦਾ ਮਤਾਲਾ ਹੀ ਕਰਦੇ ਰਹਿਣਾ ਹੈ, ਜਿਸਮ 'ਚ ਬਿਮਾਰੀਆਂ ਤਾਂ ਕਦੇ ਸਾਡੀਆਂ ਨਹੀਂ ਦੂਰ ਹੋ ਸਕਦੀਆਂ। ਅਗਰ ਹਮੇਸ਼ਾ ਖਾਣੇ ਬਣਾਉਣ ਦੀ ਕਿਤਾਬ ਹੀ ਪੜ੍ਹਦੇ ਰਹਾਂਗੇ, ਪੜ੍ਹਾਉਂਦੇ ਰਹਾਂਗੇ, ਸਾਡੇ ਪੇਟ ਵਿੱਚ ਤਾਂ ਖਾਣਾ ਕਦੇ ਨਹੀਂ ਪੈਣਾ, ਜਿਤਨਾ ਚਿਰ ਉਸ ਦੇ ਉੱਤੇ ਅਮਲ ਨਹੀਂ ਕਰਦੇ। ਸੋ ਪੜ੍ਹਨ ਦਾ ਇਸ ਇਹੋ ਪਰਪਸ ਹੈ ਤਾਂ ਕਿ ਅਸੀਂ ਉੱਤੇ ਅਮਲ ਕੀਤਾ ਜਾਵੇ। ਜੋ ਕੁਝ ਮਿਲਣਾ ਹੈ ਉਹ ਅਮਲ ਕਰਨ ਨਾਲ ਮਿਲਣਾ ਹੈ, ਪੜ੍ਹਨ ਪੜ੍ਹਾਉਣ ਨਾਲ ਕੁਝ ਨਹੀਂ ਮਿਲਣਾ। ਇਸ ਵਾਸਤੇ ਸਵਾਮੀ ਜੀ ਪਿਆਰ ਨਾਲ ਕਹਿੰਦੇ ਹਨ ਕਿ ਗ੍ਰੰਥਾਂ ਪੋਥੀਆਂ ਵੇਦਾਂ ਸ਼ਾਸਤਰਾਂ ਦੇ ਪੜ੍ਹਨ ਪੜ੍ਹਾਉਣ ਦੇ ਵਿੱਚ ਵੀ ਮੁਕਤੀ ਨਹੀਂ ਹੈ। ਅਸੀਂ ਸੋਚਦੇ ਹਾਂ ਕਿਸੇ ਦੇ ਗੁਜ਼ਰਨ ਤੇ ਭੋਗ ਪਾ ਦਿਓ, ਅਰਦਾਸ ਕਰ ਦਿਓ, ਆਪੇ ਉਹਦੀ ਜੋਤੀ ਜੋਤ ਵਿੱਚ ਸਮਾ ਜਾਵੇਗੀ, ਆਪੇ ਪਰਮਾਤਮਾ ਉਹਨੂੰ ਮੁਕਤੀ ਦੇ ਦੇਵੇਗਾ। ਇਹ ਤਾਂ ਜੋਤੀ ਸਾਨੂੰ ਆਪਣੇ ਜੀਂਦੇ ਜੀ ਉਸ ਜੋਤ ਵਿੱਚ ਲੜਾਉਣੀ ਪੈਂਦੀ ਹੈ। ਇਹ ਮੁਕਤੀ ਸਾਨੂੰ ਜੀਂਦੇ ਜੀ ਹਾਸਲ ਕਰਨੀ ਪੈਂਦੀ ਹੈ। ਕਿਸੇ ਦੇ ਪੁੰਨਦਾਨ ਕਰਨ ਦੇ ਨਾਲ, ਕਿਸੇ ਦੇ ਪੜ੍ਹਨ ਪੜ੍ਹਾਉਣ ਦੇ ਨਾਲ ਸਾਨੂੰ ਉਸ ਦਾ ਕੋਈ ਲਾਭ ਨਹੀਂ ਮਿਲਦਾ। ਇਹ ਤਾਂ ਲੋਕਾਂ ਨੂੰ ਮੋਰਲ ਸਟਰੈਂਥ ਮਿਲ ਜਾਂਦੀ ਹੈ, ਆਪਣੇ ਆਪ ਨੂੰ ਹੌਸਲਾ ਦੇਣ ਵਾਸਤੇ ਗੱਲਾਂ ਕੀਤੀਆਂ ਜਾਂਦੀਆਂ ਹਨ। ਲੇਕਿਨ ਜਿਹਨੇ ਜਾਣਾ ਸੀ ਉਹਨੇ ਤਾਂ ਆਪਣੇ ਕਰਮਾਂ ਦੇ ਬਮੂਜਬ ਜਿੱਥੇ ਮੁਨਾਸਬ ਸਮਝੇਗਾ ਪਰਮਾਤਮਾ, ਉਹਨੇ ਉੱਥੇ ਹੀ ਉਹਨੂੰ ਜਗ੍ਹਾ ਦੇ ਦੇਣੀ ਹੈ। ਇਸ ਵਾਸਤੇ ਸਵਾਮੀ ਜੀ ਮਹਾਰਾਜ ਸਾਨੂੰ ਇਹਨਾਂ ਵਹਿਮਾਂ ਭਰਮਾਂ ਚੋਂ ਕੱਢਦੇ ਹਨ। ਮਤੇ ਕਿਸੇ ਦੇ ਮਨ ਵਿੱਚ ਖਿਆਲ ਹੋਵੇ ਕਿ ਸ਼ਾਇਦ ਗ੍ਰੰਥਾਂ ਪੋਥੀਆਂ ਦੇ ਭੋਗ ਪਾਉਣ ਦੇ ਨਾਲ ਜਾਂ ਪੜ੍ਹਨ ਪੜ੍ਹਾਉਣ ਦੇ ਵਿੱਚ ਅਸੀਂ ਮੁਕਤੀ ਹਾਸਲ ਕਰ ਸਕਾਂਗੇ। तीर्थ करे बरत भी राखे, विद्या पढ़ के हुए सुजान, खोज जप तप संयम बह वेद तारे, मौनी हुए निदान। ਫਿਰ ਅਸੀਂ ਕਈ ਦਫਾ ਵਰਤ ਰੱਖਣਾ ਸ਼ੁਰੂ ਕਰ ਦਿੰਦੇ ਹਾਂ। ਕੋਈ 40 ਦਿਨ ਦਾ ਵਰਤ ਰੱਖ ਲੈਂਦਾ ਹੈ, ਕੋਈ 10 ਦਿਨ ਦਾ ਵਰਤ ਰੱਖਦਾ ਹੈ, ਕੋਈ 1 ਦਿਨ ਦਾ ਵਰਤ ਰੱਖਦਾ ਹੈ। ਆਪ ਸਮਝਾਉਂਦੇ ਹਨ ਭੁੱਖੇ ਰਹਿਣ ਦੇ ਨਾਲ ਵੀ ਸਾਨੂੰ ਪਰਮਾਤਮਾ ਨਹੀਂ ਮਿਲਦਾ। ਜੰਗਲਾਂ ਪਹਾੜਾਂ ਵਿੱਚ ਜਾ ਕੇ ਘਾਸ ਫੂਸ ਖਾ ਕੇ ਗੁਜ਼ਾਰਾ ਕਰਨ ਦੇ ਨਾਲ ਵੀ ਸਾਨੂੰ ਕਦੇ ਮੁਕਤੀ ਨਹੀਂ ਹੋ ਸਕਦੀ। ਜਾਂ ਮੂੰਹ ਧਾਰ ਲਿਆ, ਮੰਗ ਕੇ ਨਹੀਂ ਖਾਣਾ,
ਆਪਣੇ ਆਪ ਕੋਈ ਦੇ ਦੇਵੇ ਤਾਂ ਖਾਣਾ ਹੈ, ਨਹੀਂ ਤਾਂ ਕਹਿ ਕੇ ਕਦੇ ਨਹੀਂ ਖਾਣਾ। ਜ਼ੁਬਾਨ ਨਾਲ ਨਾ ਮੰਗਿਆ, ਹੱਥ ਨਾਲ ਨਾ ਮੰਗਿਆ, ਸਲੇਟ ਤੇ ਲਿਖ ਕੇ ਮੰਗ ਲਿਆ, ਕਾਗਜ਼ ਤੇ ਲਿਖ ਕੇ ਮੰਗ ਲਿਆ, ਪੇਟ ਤਾਂ ਜ਼ਰੂਰ ਖਾਣਾ ਮੰਗੇਗਾ। ਕਿਤਨਾ ਕੁ ਚਿਰ ਸਾਡਾ ਪੇਟ ਭੁੱਖਾ ਰਹਿ ਸਕਦਾ ਹੈ। ਇਸ ਵਾਸਤੇ ਸਵਾਮੀ ਜੀ ਇਹਨਾਂ ਵਹਿਮਾਂ ਭਰਮਾਂ ਚੋਂ ਕੱਢਦੇ ਹਨ। ਨਾ ਤਾਂ ਕਦੇ ਵਰਤ ਕੀਤੇ ਕਿਸੇ ਨੂੰ ਮੁਕਤੀ ਮਿਲਦੀ ਹੈ, ਨਾ ਮੂੰਹ ਧਾਰਨ ਨਾਲ ਮੁਕਤੀ ਮਿਲਦੀ ਹੈ। ਭੀਖ ਧਾਰਨ ਨਾਲ ਘਰ-ਬਾਰ ਛੱਡ ਕੇ ਤੁਸੀਂ ਜੰਗਲਾਂ ਪਹਾੜਾਂ ਵਿੱਚ ਛੁਪ ਜਾਵੋ, ਚਿੱਟੇ ਉਤਾਰ ਕੇ ਚਲੇ ਜਾਓ, ਭਗਵੇਂ ਪਾ ਕੇ ਚਲੇ ਜਾਵੋ, ਜਟਾਂ ਰੱਖ ਲਵੋ, ਕੰਨ ਪੜਵਾ ਲਵੋ, ਜਾਂ ਤੁਸੀਂ ਹੋਰ ਆਪਣੇ ਜਿਸਮ ਤੇ ਭਬੂਤ ਵਗੈਰਾ ਲਗਾ ਦੇਵੋ। ਇਹੋ ਜਿਹੇ ਕਰਮ ਕਾਂਡ ਕਰਨ ਦੇ ਨਾਲ ਵਿੱਚ ਵੀ ਮੁਕਤੀ ਨਹੀਂ ਹੈ। ਜਾਂ ਤੁਸੀਂ ਹਵਨ ਵਗੈਰਾ ਲੱਗੇ ਰਹੋ, ਪੁੰਨ ਦਾਨ ਕਰਦੇ ਰਹੋ, ਇਹਨਾਂ ਚੀਜ਼ਾਂ ਵਿੱਚ ਵੀ ਮੁਕਤੀ ਨਹੀਂ ਹੈ। ਜਾਂ ਤੁਸੀਂ ਖੜਾਵਾਂ ਪੂਜਦੇ ਰਹੋ, ਸਮਾਧਾਂ ਤੇ ਮੱਥੇ ਮਾਰਦੇ ਰਹੋ, ਮਹਾਤਮਾ ਦੇ ਮੰਜਿਆਂ ਦੇ ਪਾਵੇ ਘੁੱਟਦੇ ਰਹੋ, ਮਕਾਨਾਂ ਦੇ ਇਰਦ ਗਿਰਦ ਚੱਕਰ ਮਾਰਦੇ ਰਹੋ, ਇਹਨਾਂ ਬਾਹਰਮੁਖੀ ਸਾਧਨਾ ਵਿੱਚ ਕਦੇ ਅੱਜ ਤੱਕ ਕਿਸੇ ਨੂੰ ਮੁਕਤੀ ਪ੍ਰਾਪਤ ਨਹੀਂ ਹੋਈ। ਸਵਾਮੀ ਜੀ ਹਰ ਕਿਸਮ ਦੇ ਵਹਿਮਾਂ ਭਰਮਾਂ ਸੰਕਲਪਾਂ ਚੋਂ ਸਾਡੇ ਖਿਆਲ ਨੂੰ ਕੱਢਣੇ ਚਾਹੁੰਦੇ ਹਨ ਕਿ ਇਹਨਾਂ ਤਰੀਕਿਆਂ ਦੇ ਨਾਲ ਕਦੇ ਤੁਹਾਡਾ ਮਨ ਨਿਰਮਲ ਨਹੀਂ ਹੋ ਸਕਦਾ, ਕਦੇ ਤੁਹਾਡਾ ਮਨ ਪਿਓਰ ਔਰ ਪਵਿੱਤਰ ਨਹੀਂ ਹੋ ਸਕਦਾ। ਜਪ ਤਪ ਸੰਜਮ ਬਹੁ ਬੇਦ ਤਾਰੇ, ਮੌਨੀ ਹੁਏ ਨਿਦਾਨ, ਅਸ ਉਪਹਮ ਬਹੁਤ कीने, तो भी ये मन जगा नयन। इस किस्म के कई उपाव करके देख लो, हठ कर्मा दे जरिए और बाहर मुखी साधना दे जरिए, पुण्य दान दे जरिए गुरु नानक साहब बड़ी अच्छी तरह खोल खोल के समझाते हैं। कितने हवन करके देख लो, कितने हठ कर्म करके देख लो, इतना पुण्य दान करो कि सोने का किला भी दान कर दो, मंझा दान कर दो, कोड़ियां दान कर दो, हाथी दान कर देवो, तां भी थोड़े मन विच गमान ही रहेगा, देखो मैं कितना पुण्य कीता है, कितना दान कीता है। ये बाहरमुखी साधना दे जरिए कदे किसी का मन निर्मल नहीं हो सकता, कदे किसी का पवित्र नहीं हो सकता। अगर असी मन को काबू करना चाहते हाँ, सानू इसकी नेचर और तबीयत के मतलब बड़ा सोच और विचार करना पैंदा है। असी देखते हाँ कि साडा मन लज्जत दा आशिक है। एक चीज़ नाल आपां प्यार करते हाँ, उस तो आपां नूं कोई होर साफ सुथरी अगर चीज़ नज़र आ जाए, असी उसनूं छड्ड के दूसरियां चीज़ां मगर दौड़ना शुरू कर दिंदे हाँ। कोई भी दुनिया का मोह, कोई भी दुनिया का प्यार साडे मन नूं हमेशा वास्ते कदे भी लैके खड़ा नहीं हो सकता। सारी जिंदगी नूं अखां अगे रखो, बचपन दे अंदर कितना माता पिता नाल प्यार हुंदा सी। 2 मिनट घरों बाहर जाते सी, आपां चीखां मारनियां शुरू कर दिंदे सी। लेकिन जदों स्कूलां कालजां विच जाते हाँ, वो प्यार अपना यारां दोस्तां भैणां भरावां नाल हो जाता है। शादी हुंदी है, बीवी बाल बच्चियां नाल हो जाता है। बुजुर्ग हुंदे हाँ, कौमां मज़हबां मुल्कां रुपए पैसे नाल हो जाता है। एक प्यार है, कितनियां शक्लां बदलता है, कितने रूप बदलता है। लेकिन कोई भी प्यार साडे मन नूं कदे भी लैके खड़ा नहीं हो सकता। जितना चिर साडे मन नूं दुनिया दे मोह तो, दुनिया दे प्यार तो उच्चा और सुच्चा प्यार नहीं मिलेगा, ये दुनिया दा मोह, दुनिया दा प्यार कदे छड्डण नूं तैयार नहीं हुंदा। वो किस चीज़ दी लज्जत है, किस चीज़ दा प्यार है, जिसनूं पाके ही साडा मन दुनिया दा मोह छड़ सकेगा, दुनिया दा मन प्यार छड़ सकेगा। अगे जाके इशारा करते हैं, आसे हम बहुत कीने, तभी ये मन जगा नयन। खोजत खोजत सतगुर पाए, उन ये जुगत कही परमान। सत्संग करो संत को सेवो,
ਤਨ ਮਨ ਕਰੋ ਕੁਰਬਾਨ। ਜਦੋਂ ਹਾਰ ਕੇ ਥੱਕ ਕੇ ਅਸੀਂ ਕਿਸੇ ਗੁਰਮੁਖ ਦੀ ਸੰਗਤ ਵਿੱਚ ਜਾਂਦੇ ਹਾਂ, ਗੁਰਮੁਖਾਂ ਦੀ ਸੋਭਤ ਵਿੱਚ ਜਾਂਦੇ ਹਾਂ, ਸੁਆਮੀ ਜੀ ਫਰਮਾਉਂਦੇ ਹਨ, ਉਹ ਸਾਨੂੰ ਸਮਝਾਉਂਦੇ ਹਨ ਕਿ ਤੁਹਾਡਾ ਮਨ ਲੱਜ਼ਤ ਦਾ ਆਸ਼ਕ ਹੈ। ਜਿਤਨਾ ਚਿਰ ਤੁਸੀਂ ਦੁਨੀਆ ਦੇ ਮੋਹ ਔਰ ਪਿਆਰ ਤੋਂ ਮਨ ਨੂੰ ਉੱਚਾ ਔਰ ਸੁੱਚਾ ਪਿਆਰ ਨਹੀਂ ਦਿਓਗੇ, ਇਹ ਦੁਨੀਆ ਦਾ ਮੋਹ ਔਰ ਪਿਆਰ ਕਦੇ ਛੱਡਣ ਨੂੰ ਤਿਆਰ ਨਹੀਂ ਹੁੰਦਾ। ਉਹ ਸਮਝਾਉਂਦੇ ਹਨ ਕਿ ਅਗਰ ਤੁਸੀਂ ਮਨ ਨੂੰ ਕਾਬੂ ਕਰਨਾ ਚਾਹੁੰਦੇ ਹੋ, ਗੁਰਮੁਖਾਂ ਦੀ ਸੰਗਤ ਕਰਨੀ ਚਾਹੀਦੀ ਹੈ, ਸਾਧੂ ਸੰਤਾਂ ਮਹਾਤਮਾ ਦੀ ਸੋਭਤ ਕਰਨੀ ਚਾਹੀਦੀ ਹੈ। ਉਹ ਤੁਹਾਨੂੰ ਉਪਾਅ ਦੱਸਣਗੇ, ਉਹ ਤੁਹਾਨੂੰ ਤਰੀਕਾ ਦੱਸਣਗੇ, ਉਹ ਤੁਹਾਨੂੰ ਸਾਧਨ ਦੱਸਣਗੇ। ਉਹ ਕੀ ਸਮਝਾਉਂਦੇ ਹਨ? ਉਹ ਸਾਡੇ ਖਿਆਲ ਨੂੰ ਅੰਦਰ ਸ਼ਬਦ ਦੇ ਨਾਲ ਜੋੜ ਦਿੰਦੇ ਹਨ, ਨਾਮ ਦੇ ਨਾਲ ਜੋੜ ਦਿੰਦੇ ਹਨ। ਜੈਸੇ ਜੈਸੇ ਸਾਨੂੰ ਅੰਦਰੋਂ ਸ਼ਬਦ ਔਰ ਨਾਮ ਦੀ ਲੱਜ਼ਤ ਆਉਂਦੀ ਜਾਂਦੀ ਹੈ, ਵੈਸੇ ਵੈਸੇ ਸਾਡਾ ਮਨ ਦੁਨੀਆ ਦੇ ਮੋਹ ਔਰ ਪਿਆਰ ਚੋਂ ਨਿਕਲਦਾ ਰਹਿੰਦਾ ਹੈ। ਇਹ ਜਿਹੜਾ ਹੱਠ ਕਰਮਾਂ ਦੇ ਜ਼ਰੀਏ, ਡਿਸਿਪਲਿਨ ਦੇ ਜ਼ਰੀਏ ਜ਼ਬਰਦਸਤੀ ਆਪਣੇ ਮਨ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਇਹ ਇਸੇ ਤਰ੍ਹਾਂ ਹੈ ਜਿਸ ਤਰ੍ਹਾਂ ਲੋਕ ਸੱਪ ਨੂੰ ਘੇਰ ਘੂਰ ਕੇ ਪਟਾਰੀ ਵਿੱਚ ਬੰਦ ਕਰ ਦਿੰਦੇ ਹਨ। ਪਟਾਰੀ ਵਿੱਚ ਬੰਦ ਕਰਨ ਦੇ ਨਾਲ ਸੱਪ ਦੇ ਅੰਦਰੋਂ ਗੁੱਸਾ ਨਹੀਂ ਜਾਂਦਾ, ਜ਼ਹਿਰ ਨਹੀਂ ਜਾਂਦਾ, ਰੋਸ ਨਹੀਂ ਜਾਂਦਾ। ਜਿਤਨਾ ਚਿਰ ਉਹ ਬੰਦ ਹੈ, ਅਸੀਂ ਉਸ ਦੇ ਡੰਗ ਔਰ ਜ਼ਹਿਰ ਤੋਂ ਜ਼ਰੂਰ ਬਚੇ ਹੋਏ ਹਾਂ। ਜਦੋਂ ਵੀ ਉਸ ਨੂੰ ਨਿਕਲਣ ਦਾ ਮੌਕਾ ਮਿਲੇਗਾ, ਡੰਗ ਜ਼ਰੂਰ ਮਾਰੇਗਾ, ਕਦੇ ਆਪਣੀ ਆਦਤ ਤੋਂ ਬਾਜ਼ ਨਹੀਂ ਆਉਂਦਾ। ਉਸੇ ਸੱਪ ਨੂੰ ਪਕੜ ਕੇ ਜ਼ਹਿਰ ਦੀ ਥੈਲੀ ਕੱਢ ਦੇਈਏ, ਉਹ ਸੱਪ ਹਾਰਮਲੈਸ ਹੋ ਜਾਂਦਾ ਹੈ, ਭਾਵੇਂ ਸਾਰਾ ਦਿਨ ਗਲੇ ਵਿੱਚ ਪਾਈ ਫਿਰੀਏ। ਤੁਸੀਂ ਦੇਖੋ, ਅਗਰ ਕੋਈ ਕੰਗਾਲ ਕੌਡੀਆਂ ਮੰਗਦਾ ਫਿਰਦਾ ਹੈ, ਇੱਕ ਕੌਡੀ ਲੈਣ ਦੀ ਕੋਸ਼ਿਸ਼ ਕਰੋ, ਮਰਨ ਮਾਰਗ ਤੱਕ ਜਾਵੇਗਾ। 10 ਰੁਪਏ ਦਾ ਨੋਟ ਉਹਦੇ ਹੱਥ ਵਿੱਚ ਦੇ ਦਿਓ, ਕੌਡੀਆਂ ਵਾਲੀ ਮੁੱਠ ਤਾਂ ਆਪਣੇ ਆਪ ਹੀ ਢਿੱਲੀ ਹੋ ਜਾਂਦੀ ਹੈ। ਇਸ ਵਾਸਤੇ ਮਹਾਤਮਾ ਕਹਿੰਦੇ ਹਨ ਕਿ ਤੁਹਾਡਾ ਮਨ ਲੱਜ਼ਤ ਦਾ ਆਸ਼ਿਕ ਹੈ, ਇਹ ਕਦੇ ਪੁੱਤਰਾਂ ਧੀਆਂ ਦੇ ਪਿਆਰ ਛੱਡਣ ਨੂੰ ਤਿਆਰ ਨਹੀਂ ਹੋਵੇਗਾ, ਕੌਮਾਂ ਮਸਬਾਂ ਮੁਲਕਾਂ ਦੇ ਝਗੜੇ ਛੱਡਣ ਨੂੰ ਤਿਆਰ ਨਹੀਂ ਹੋਵੇਗਾ, ਸ਼ਰਾਬਾਂ ਕਬਾਬਾਂ ਦੀਆਂ ਰਸਤਾਂ ਨਹੀਂ ਛੱਡੇਗਾ, ਧਨ ਦੌਲਤ ਦਾ ਪਿਆਰ ਨਹੀਂ ਛੱਡੇਗਾ। ਜਿਤਨਾ ਚਿਰ ਤੁਸੀਂ ਇਸ ਲੱਜ਼ਤ ਤੋਂ ਉੱਚੀ ਔਰ ਸੁੱਚੀ ਮਨ ਨੂੰ ਲੱਜ਼ਤ ਨਹੀਂ ਦਿਓਗੇ। ਉਹ ਲੱਜ਼ਤ ਕਿਸ ਚੀਜ਼ ਦੀ ਹੈ? ਉਹ ਗੁਰਮੁਖ ਸਮਝਾਉਂਦੇ ਹਨ, ਸ਼ਬਦ ਦੀ ਲੱਜ਼ਤ ਹੈ, ਨਾਮ ਦੀ ਲੱਜ਼ਤ ਹੈ। क्योंकि उस शब्द की लज्जत इतनी उच्ची है, सुच्ची है, उस लज्जत नूं पा के साडा मन अपने आप ही दुनिया का मोह छड़ दिंदा है, दुनिया का प्यार छड़ दिंदा है। इसे वास्ते गुरु नानक साहब ने कहा सी, गुर का शब्द महारस मीठा। वो शब्द जिस दे नाल गुरमुख साडे ख्याल नूं जोड़दे हन, उसकी लज्जत तो बहुत ज्यादा मिठी है। इसे वास्ते ज्यादा मिठियां लज्जत कहते हैं कि बाकी सब दुनिया के रस फिक्के होने शुरू हो जाएंगे। जिसनों हीरे जवाहरात मिल जाएंगे, फिर वो क्यों कौड़ियां मगर दर बदर ठोकरां खाते हैं। इस वास्ते महात्मा साडे ख्याल नूं उस शब्द दे नाल जोड़ते हैं, उस नाम दे नाल जोड़ते हैं। मैं हमेशा अर्ज करता हाँ, जितने भी अपने मजहब हैं, सब दे रस्मों रिवाज जरूर आपो अपने हैं, क्योंकि असी अपनी जरूरत के मुताबिक पैदा किए हुए हैं। लेकिन जी रूहानियत है, असलियत है, हकीकत है, एसेंस ऑफ ट्रुथ है, बेस ऑफ स्पिरिचुअलिटी है, वो हर एक मजहब की तह के अंदर एको ही चीज है। उस रूहानियत को महात्मा शब्द कहते हैं, महात्मा नाम कहते हैं। कई मुख्तलिफ लफ्ज़ों के जरिए महात्मा ने समझाया है। जितना चिर उस शब्द की लज्जत नहीं हासिल करांगे, उस नाम की लज्जत हासिल नहीं करांगे, साडे मन का निर्मल प्योर पवित्र होने का सवाल ही पैदा नहीं होता। इसे वास्ते गुरु नानक साहब ने कहा सी, शब्द मरे मन निर्मल संतो ये पूजा थाए पाई। जदों शब्द की कमाई करके, नाम की कमाई करके थोड़ा मन निर्मल हो जाएगा, प्योर हो जाएगा, पवित्र हो जाएगा, ये ये असली मालिक की भगती है। इसे भगती ने थानू थोड़े ठिकाने ते पहुंचाना है। सो जदों भी मन प्योर और पवित्र होंदा है, केवल शब्द की कमाई करके कि शब्द साध जाने ता आप पछाने, शब्द की लज्जत अंदरों आउंदी है ता असीं अपने आप नूं पहचानण दे काबिल बनदे हां, क्या मन और माया के दायरे तो पार हो जाते हां। शब्द मरे सो जन निर्मल, कि जिहड़े शब्द के अंदर मर जाते हैं वो निर्मल हो जाते हैं, प्योर हो जाते हैं, पवित्र हो जाते हैं, अपने मन और माया के दायरे तो पार चले जाते हैं।
ਉਹ ਹੀ ਚੀਜ਼ ਸਾਨੂੰ ਮਨ ਔਰ ਮਾਇਆ ਦੇ ਦਾਇਰੇ ਤੋਂ ਪਾਰ ਲਿਜਾ ਸਕਦੀ ਹੈ ਜਿਹੜੀ ਮਨ ਔਰ ਮਾਇਆ ਦੇ ਦਾਇਰੇ ਤੋਂ ਪਾਰੋਂ ਆਉਂਦੀ ਹੋਵੇ। ਉਹ ਸ਼ਬਦ ਸੱਚਖੰਡ ਤੋਂ ਉੱਠਦਾ ਹੈ। ਜਦੋਂ ਅਸੀਂ ਅੱਖਾਂ ਪਿੱਛੇ ਆ ਕੇ ਉਸ ਸ਼ਬਦ ਦੇ ਨਾਲ ਖਿਆਲ ਜੋੜਦੇ ਹਾਂ, ਇਹ ਸ਼ਬਦ ਵੀ ਸਾਡੇ ਮਨ ਨੂੰ ਖਿੱਚ ਕੇ ਵਾਪਸ ਬ੍ਰਹਮ ਤਿਰਕੁਟੀ ਆਪਣੇ ਟਿਕਾਣੇ ਤੇ ਲੈ ਜਾਂਦਾ ਹੈ। ਗੁਰੂ ਸਾਹਿਬ ਨੇ ਕਿਹਾ ਸੀ, ਗੁਰ ਪ੍ਰਸਾਦੀ ਤਿਰਕੁਟੀ ਚੌਥੇ ਪਦ ਲਿਵ ਲਾਈ। ਜਦੋਂ ਗੁਰਮੁਖਾਂ ਦੇ ਉਪਦੇਸ਼ ਉੱਤੇ ਚੱਲੇ ਕਿ ਗੁਰਮੁਖਾਂ ਦੇ ਕਹਿਣ ਦੇ ਮੁਤਾਬਕ ਸ਼ਬਦ ਦੇ ਨਾਲ ਖਿਆਲ ਜੋੜਿਆ, ਤਿਰਕੁਟੀ ਤੋਂ ਛੁਟਕਾਰਾ ਹੋ ਗਿਆ ਕਿ ਮਨ ਵਾਪਸ ਬ੍ਰਹਮ ਤਿਰਕੁਟੀ ਆਪਣੇ ਟਿਕਾਣੇ ਤੇ ਪਹੁੰਚ ਗਿਆ, ਆਤਮਾ ਉਸ ਦੇ ਪੰਜੇ ਤੋਂ ਆਜ਼ਾਦ ਹੋ ਗਈ। ਸੋ ਜਿਹੜੀ ਚੀਜ਼ ਸਾਡੇ ਰੂਹ ਔਰ ਮਨ ਦੀ ਗੱਠ ਖੋਲਦੀ ਹੈ, ਉਹ ਕੇਵਲ ਸ਼ਬਦ ਦੀ ਕਮਾਈ ਹੈ, ਉਹ ਕੇਵਲ ਨਾਮ ਦੀ ਕਮਾਈ ਹੈ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਕਹਿੰਦੇ ਸੱਚੇ ਸ਼ਬਦ ਸਦਾ ਮਨ ਸੱਚਾ, ਸੱਚ ਸੇਵੇ ਦੁੱਖ ਗਵਾਵਣਿਆ। ਸੱਚੇ ਨਾਮ ਦੇ ਨਾਲ ਖਿਆਲ ਜੋੜਨ ਦੇ ਨਾਲ ਮਨ ਹਮੇਸ਼ਾ ਸੁੱਚਾ ਹੋ ਜਾਂਦਾ ਹੈ, ਸੱਚਾ ਹੋ ਜਾਂਦਾ ਹੈ। ਸ਼ਬਦ ਦੀ ਕਮਾਈ ਕਰਨ ਦੇ ਨਾਲ ਦੇਹ ਦੀਆਂ ਦੁੱਖਾਂ ਤੋਂ ਸਾਡਾ ਹਮੇਸ਼ਾ ਵਾਸਤੇ ਛੁਟਕਾਰਾ ਹੋ ਜਾਂਦਾ ਹੈ। ਇਸ ਵਾਸਤੇ ਸਵਾਮੀ ਜੀ ਕਹਿੰਦੇ ਉਹਨੂੰ ਅਕਲ ਦੇ ਮੁਤਾਬਕ ਅਸੀਂ ਬਾਹਰ ਦੀਆਂ ਠੋਕਰਾਂ ਖਾ ਕੇ ਗੁਰਮੁਖਾਂ ਦੀ ਸੰਗਤ ਵਿੱਚ ਆਉਂਦੇ ਹਾਂ, ਸਾਧੂ ਸੰਤਾਂ ਮਹਾਤਮਾ ਦੀ ਸੋਭਤ ਵਿੱਚ ਆਉਂਦੇ ਹਾਂ। ਉਹ ਸਾਨੂੰ ਸਮਝਾਉਂਦੇ ਹਨ ਕਿ ਤੁਸੀਂ ਬਾਹਰ ਮੁਖੀ ਸਾਧਨਾ ਦੇ ਜ਼ਰੀਏ, ਕਰਮ ਕਾਂਡ ਦੇ ਜ਼ਰੀਏ, ਬਾਹਰ ਮੁਖੀ ਸਾਧਨਾ ਦੇ ਜ਼ਰੀਏ ਕਦੇ ਮਨ ਨੂੰ ਨਿਰਮਲ ਪਿਓਰ ਨਹੀਂ ਪਵਿੱਤਰ ਕਰ ਸਕਦੇ। ਅਗਰ ਮਨ ਨੂੰ ਨਿਰਮਲ ਕਰਨਾ ਹੈ, ਇੱਕੋ ਤਰੀਕਾ ਹੈ, ਅੰਦਰ ਸ਼ਬਦ ਦੇ ਨਾਲ ਜੋੜੋ, ਅੰਦਰ ਨਾਮ ਦੇ ਨਾਲ ਜੋੜੋ। ਸਤ ਸੰਗ ਕਰੋ ਸੰਤ ਕੋ ਸੇਵੋ, ਤਨ ਮਨ ਕਰੋ ਕੁਰਬਾਨ। ਸਤਿਗੁਰ ਸ਼ਬਦ ਸੁਨੋ ਗਗਨ ਚੜ੍ਹੇ, ਚੇਤ ਲਗਾਓ ਆਪਣਾ ਧਿਆਨ। ਸਤਿਗੁਰ ਸ਼ਬਦ, ਜਿਹੜੇ ਸ਼ਬਦ ਦੇ ਨਾਲ ਸਤਿਗੁਰ ਸਾਡੇ ਖਿਆਲ ਨੂੰ ਜੋੜਦੇ ਹਨ, ਆਪ ਫਰਮਾਉਂਦੇ ਹਨ, ਉਹਨਾਂ ਦੇ ਉਪਦੇਸ਼ ਉੱਤੇ ਚੱਲ ਕੇ ਸਿਮਰਨ ਔਰ ਧਿਆਨ ਦੇ ਜ਼ਰੀਏ ਅੱਖਾਂ ਪਿੱਛੇ ਖਿਆਲ ਇਕੱਠਾ ਕਰਕੇ ਉਸ ਸ਼ਬਦ ਨੂੰ ਪਕੜ ਕੇ ਤੁਸੀਂ ਅੱਖਾਂ ਪਿੱਛੇ ਆ ਕੇ ਉਸ ਸ਼ਬਦ ਦੇ ਨਾਲ ਖਿਆਲ ਜੋੜੋ, ਉਸ ਨਾਮ ਦੇ ਨਾਲ ਖਿਆਲ ਜੋੜੋ। ਮੈਂ ਅਰਜ਼ ਕੀਤੀ ਸੀ, ਹਰ ਇੱਕ ਮਹਾਤਮਾ ਉਸ ਸ਼ਬਦ ਔਰ ਨਾਮ ਦੀ ਮਹਿਮਾ ਕਰਦਾ ਹੈ, ਲੇਕਿਨ ਕਈਆਂ ਮਹਾਤਮਾ ਨੇ ਸ਼ਬਦ ਔਰ ਨਾਮ ਦੇ ਮੁਤਲਕ ਬੜਾ ਖੋਲ ਕੇ ਸਮਝਾਇਆ ਹੈ। ਕਈਆਂ ਨੇ ਸੀਨਾ ਬਸੀਨਾ ਰਾਜ ਰੱਖਿਆ ਹੈ, ਕਈਆਂ ਨੇ ਮੌਕੇ ਔਰ ਹਾਲਾਤ ਦੇ ਮੁਤਾਬਕ ਉਹਨੇ ਆਪਣੇ ਬਾਣੀ ਵਿੱਚ ਇਸ਼ਾਰੇ ਕੀਤੇ ਹਨ। ਲੇਕਿਨ ਸਵਾਮੀ ਜੀ ਨੇ ਸਮਝਾਉਣ ਲੱਗੇ ਕੋਈ ਮਤਭੇਦ ਨਹੀਂ ਰੱਖਿਆ। ਉਹ ਸਮਝਾਉਂਦੇ ਹਨ, ਸ਼ਬਦ ਜਾਂ ਨਾਮ ਦੋ ਕਿਸਮ ਦਾ ਹੈ, ਇੱਕ ਵਰਣਾਤਮਿਕ ਸ਼ਬਦ ਹੈ, ਇੱਕ ਤੁਲਨਾਤਮਿਕ ਸ਼ਬਦ ਹੈ। ਇਹ ਜਿਤਨੇ ਲਫ਼ਜ਼ ਅਸੀਂ ਆਪੋ ਆਪਣੇ ਪਿਆਰ ਵਿੱਚ ਆ ਕੇ ਮਾਲਕ ਦੇ ਨਾਮ ਰੱਖੀ ਬੈਠੇ ਹਾਂ, ਅੱਲਾ, ਵਾਹਿਗੁਰੂ, ਹਰੀ ਓਮ, ਰਾਧਾ ਸਵਾਮੀ, ਪਰਮਾਤਮਾ, ਪਰਮੇਸ਼ਰ ਵਗੈਰਾ, ਇਹ ਸਭ ਆਪਣੇ ਲਿਖਣ ਵਿੱਚ ਆਉਂਦੇ ਹਨ, ਪੜ੍ਹਨ ਵਿੱਚ ਆਉਂਦੇ ਹਨ, ਬੋਲਣ ਵਿੱਚ ਆਉਂਦੇ ਹਨ। ਇਸ ਵਾਸਤੇ ਆਪ ਇਹਨਾਂ ਨੂੰ ਵਰਣਾਤਮਕ ਸ਼ਬਦ ਕਹਿੰਦੇ ਹਨ। ਲੇਕਿਨ ਹਰ ਇੱਕ ਮਹਾਤਮਾ ਜਾਂ ਖਾਸ ਕਰ ਸਵਾਮੀ ਜੀ ਤੁਲਨਾਤਮਿਕ ਨਾਮ ਦੀ ਮਹਿਮਾ ਕਰਦੇ ਹਨ, ਜਿਹੜਾ ਨਾ ਅੱਖਾਂ ਨਾਲ ਦੇਖਿਆ ਜਾ ਸਕਦਾ ਹੈ, ਨਾ ਜ਼ਬਾਨ ਨਾਲ ਬਿਆਨ ਕੀਤਾ ਜਾ ਸਕਦਾ ਹੈ, ਨਾ ਕੰਨਾਂ ਨਾਲ ਸੁਣਿਆ ਜਾ ਸਕਦਾ ਹੈ, ਜਿਸ ਦੀ ਨਾ ਕੋਈ ਹਿਸਟਰੀ ਟ੍ਰੇਸ ਕਰ ਸਕਦਾ ਹੈ, ਨਾ ਕੋਈ ਮਿਆਦ ਮੁਕਰਰ ਕਰ ਸਕਦਾ ਹੈ, ਨਾ ਕੋਈ ਟਾਈਮ ਮੁਕਰਰ ਕਰ ਸਕਦਾ ਹੈ। ਜਿਸ ਸ਼ਬਦ ਔਰ ਨਾਮ ਨੇ ਦੁਨੀਆ ਦੀ ਰਚਨਾ ਪੈਦਾ ਕੀਤੀ ਹੈ, ਜਿਸ ਸ਼ਬਦ ਦਾ ਨਾਮ ਦੇ ਆਧਾਰ ਖੰਡ ਬ੍ਰਹਿਮੰਡ ਖੜੇ ਹਨ। ਗੁਰੂ ਸਾਹਿਬ ਆਪ ਸਵਾਮੀ ਜੀ ਕਹਿੰਦੇ, ਗੁਰ ਕਹੇ ਖੋਲ ਕਰ ਪਾਈ, ਲਗ ਸ਼ਬਦ ਅਨਾਹਦ ਜਾਈ, ਬਿਨ ਸ਼ਬਦ ਅਪਾਓ ਨਾ ਦੂਜਾ, ਕਾਇਆ ਕਾ ਛੁਟੇ ਨਾ ਕੂਜਾ। ਉਹ ਜਿਹੜਾ ਅਨਹਦ ਸ਼ਬਦ ਦਾ ਜ਼ਿਕਰ ਕਰਦੇ ਹਨ, ਉਹ ਕਿਤੇ ਬਾਹਰ ਨਹੀਂ ਹੈ, ਸਾਡੇ ਅੱਖਾਂ ਪਿੱਛੇ ਹੈ। ਜਿਸਮ ਦੇ ਅੰਦਰ ਜਿਹੜੇ ਰੂਹ ਔਰ ਮਨ ਦੀ ਜਗ੍ਹਾ ਹੈ, ਉਹ ਅੱਖਾਂ ਪਿੱਛੇ ਹੈ। ਇੱਥੋਂ ਸਾਡਾ ਖਿਆਲ ਉਤਰ ਕੇ ਨਵਾਂ ਦੁਆਰਿਆਂ ਦੇ ਜ਼ਰੀਏ ਸਾਰੀ ਰਚਨਾ ਦੇ ਅੰਦਰ ਫੈਲਿਆ ਹੋਇਆ ਹੈ। ਅਸੀਂ ਸਿਮਰਨ ਦੇ ਜ਼ਰੀਏ, ਧਿਆਨ ਦੇ ਜ਼ਰੀਏ ਇਸ ਫੈਲੇ ਹੋਏ ਖਿਆਲ ਨੂੰ ਫਿਰ ਵਾਪਸ ਰਿਟਰੇਸ ਕਰਕੇ ਅੱਖਾਂ ਪਿੱਛੇ ਇਕੱਠਾ ਕਰ ਲੈਣਾ ਹੈ। ਜਦੋਂ ਅੱਖਾਂ ਪਿੱਛੇ ਖਿਆਲ ਇਕੱਠਾ ਕਰਦੇ ਹਾਂ, ਆਪਣੇ ਆਪ ਹੀ ਅੰਦਰੋਂ ਸੋਝੀ ਆ ਜਾਂਦੀ ਹੈ, ਸਮਝ ਆ ਜਾਂਦੀ ਹੈ ਕਿ ਉਹ ਮਿੱਠੀ ਤੋਂ ਮਿੱਠੀ, ਸੁਰੀਲੀ ਤੋਂ ਸੁਰੀਲੀ ਆਵਾਜ਼ ਜਿਹੜੀ ਕਿ ਮਾਲਕ ਦੀ ਦਰਗਾਹ ਤੋਂ ਆ ਰਹੀ ਹੈ। ਚੋਰਾਂ ਅੰਦਰ ਵੀ ਹੈ, ਠੱਗਾਂ ਅੰਦਰ ਵੀ ਹੈ, ਸਾਧੂ ਸੰਤਾਂ ਮਹਾਤਮਾ ਅੰਦਰ ਵੀ ਹੈ। ਜਿੱਥੇ ਕਿਸੇ ਕੌਮ ਦਾ, ਮਜ਼ਹਬ ਦਾ, ਮੁਲਕ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ,
कोई हिंदू होके अंदर जावे, सिख ईसाई होके अंदर जावे, जो खुशकिस्मत भागां वाला अखां पिछे ख्याल इकट्ठा करेगा वो अपने अंदरों उस शब्द दियां तुनकार धुनां नूं सुनना शुरू कर दिंदा है। इसे वास्ते स्वामी जी ने उन्होंने मूल कलाम कह के बयान किया है, उन्होंने धुनी कह के बयान किया है, उन्होंने नाद कह के बयान किया है। और इसे वास्ते गुरु नानक साहब कहते पंज शब्द तुनकार धुन ते बाजे शब्द निशान। और निशानी ही यो है कि वो शब्द साढ़े हर एक दे अंदर धुना के तुनकार धुना उठन लगियां हुई हैं। सो असी उस शब्द की आवाज़ नूं पकड़ना है और उस शब्द के प्रकाश नूं देखना है। स्वामी जी कहते बसो तुम आए नैनन में सिमट कर एक यहाँ होना, दुई यहाँ दूर हो जाए दृष्टि जोत में तरना। जितना चिर तुसी अखां पिछों उतर के दुनिया के अंदर थोड़ा ख्याल फैलिया होया है, तुसी द्वैत अंदर फसे हुए हो। जदों तुसी बाहरों ख्याल नूं समेट के अखां पिछे इकट्ठा करना है, तुसी एकता दे अंदर आ जांदे हो। जिस वक्त तुसी गुरमुखां दे समझाउण दे मुताबिक सिमरन और ध्यान दे जरिए एकता दे अंदर आ जाओगे, उत्थे तुहानूं जोत जगदी नजर आउंदी है, जिस जोत दे तुसी अपने अंदरों दर्शन करने हैं। यो गुरु नानक साहब ने समझाया सी, कासठ में जो है बसंत मत संजम साज के डीजे, राम नाम है जोत सुभाई तत गुरमत काल लीजे। जिस तरह भरावा लकड़ी दे अंदर अग्नि हुंदी है, ना नजर आउंदी है, ना उस अग्नि तो कोई फायदा उठा सकता है। जदों जुगती दे जरिए लकड़ी ते लकड़ी रगड़नी शुरू कर देवोगे, और जो अग्नि भी पैदा हो सकती है, देख भी सकते हाँ, फायदा भी उठा सकते हैं। इसे तरह गुरु साहब कहते जी राम नाम की जोत है हर एक दे अखां पिछे जगदी है। वो चोरा अंदर भी है, ठगा अंदर भी है। इत्थे किसी कौम और मजहब और मुल्क का सवाल ही पैदा नहीं हो सकता। तुसी देखो परमात्मा ने हर एक नूं आपां नूं इको जिको जिहा बनाया है। हथ पैर नक मुँह कन्न वगैरह सब दे इको जिको जे हैं, भावें हिंदू है, सिख है, ईसाई है, मुसलमान हैं। रंग की तब्दीली मौसम की गर्मी सर्दी नाल जरूर हो जाती है। सो वो इस वास्ते कहते हैं, ये नहीं कि हिंदुआं दे अंदर जोत जगदी है तो सिखां अंदर नहीं जगदी, सिखां अंदर जग पई है तो मुसलमानां अंदर नहीं जगदी। ये असी लोग इहो गल्लां समझते हैं। महात्मा तो सब नूं हमेशा इको ही अख नाल देखते हैं। इस वास्ते हर एक इंसान के अंदर अखां पिछे जोत जगन लगी हुई है। लेकिन तत् गुरमत काल लीजिए, जितना चिर गुरमुखां दे मत उत्ते नहीं चलोगे, उन्हां दी जुगती दे मुताबिक अंदर वड़ के रिसर्च और खोज नहीं करोगे, तुसी कदे भी उस जोत दे दर्शन नहीं कर सकते। उन्हां दी की मत है, उन्हां दी की उपदेश है। 9 दरवाजे नवें दर फीके रस अमृत 10वीं च बीजे। अखां तो नीचे नीचे इंद्रियां दे भोग हैं, विषयां वकारां शराबां कबाबां दियां लस्तां हैं। अगर तुसी रस दे भरे होए अमृत नूं पीना है या उस राम नाम दी जोत नूं देखना है, 10वीं च विजय थोड़े अखां पिछे जल रही है, अखां पिछे अमृत बरसन लगा होया है। सो जितना चिर आपां उस नुकते और पॉइंट ते ही नहीं पहुंचांगे जिथे दाता दात दिंदा है, बख्शिश करदा है, अमृत बरसदा है, असी उस अमृत नूं किस तरह पी सकांगे। इस वास्ते आप उस शब्द का जिक्र करते हैं जिस दे अंदर प्रकाश भी है, जिस दे अंदर तुनकार धुना भी उठन लगियां हुई हैं। आम संतां महात्मा ने उसनों सच्चा शब्द और सच्चा नाम कह के समझाउण की कोशिश की है। ग्रंथां पोथियां वेदां शास्त्रां विच महात्मा जिक्र करते हैं, उसनों हासिल करन दा शायद तरीका और साधन भी समझा देंदे हैं। लेकिन वो शब्द और नाम ग्रंथां पोथियां दे पढ़न नाल नहीं मिलता, और शरीर के अंदर वड़ के खोज करन दे नाल मिलता है। मंदिरां मस्जिदां गुरुद्वारियां विच उसका कीर्तन गाया जाता है, उसके गुण गाए जाते हैं, महिमा की जाती है, सत्संग के अंदर उसका प्रचार किया जाता है। लेकिन वो जिहड़ी नाम रूपी दौलत है, वो तो साडे शरीर के अंदर है, वो साडी दे और साडे वजूद के अंदर है। इसे वास्ते गुरु नानक साहब ने दावे नाल कहा सी, गुरमुख होए सो काया खोजे होर सब परम भलाई। जिहड़े मालिक दे भगत हैं, प्यारे हैं, आशिक हैं, वो हमेशा देह और शरीर के अंदर वड़ के खोज करते हैं। बाकी सब दुनिया के जी वहमां भरमां विच फस के इत्थे ही दिन रात भुले बैठे हैं। सो महात्मा उस शब्द का जिक्र करते हैं, महात्मा उस नाम का जिक्र करते हैं।
ਇਸ ਵਾਸਤੇ ਸਵਾਮੀ ਜੀ ਕਹਿੰਦੇ ਹਨ, ਜਦੋਂ ਅਸੀਂ ਗੁਰਮੁਖਾਂ ਦੀ ਸੰਗਤ ਵਿੱਚ ਜਾਂਦੇ ਹਾਂ, ਸਾਡਾ ਖਿਆਲ ਉਸ ਸ਼ਬਦ ਦੇ ਨਾਲ ਜੁੜਦਾ ਹੈ, ਉਸ ਨਾਮ ਦੇ ਨਾਲ ਜੁੜਦਾ ਹੈ। ਇਸੇ ਵਾਸਤੇ ਚੌਥੀ ਪਾਤਸ਼ਾਹੀ ਨੇ ਕਿਹਾ ਸੀ, ਨਾਮ ਮਿਲੇ ਮਨ ਤ੍ਰਿਪਤੀਏ, ਬਿਨ ਨਾਮੇ ਤਿਲਕ ਜੀਵਾ। ਜਿਸ ਵਕਤ ਇਸ ਨੂੰ ਅੰਮ੍ਰਿਤ ਭਰੇ ਹੋਏ ਨਾਮ ਨੂੰ ਅੰਦਰੋਂ ਪੀ ਲਵਾਂਗੇ, ਸਾਡੇ ਮਨ ਵਿੱਚ ਤ੍ਰਿਪਤ ਆ ਜਾਵੇਗੀ, ਸ਼ਾਂਤੀ ਆ ਜਾਵੇਗੀ। ਇਸ ਵਾਸਤੇ ਹਰ ਹਰ ਨਾਮ ਅੰਮ੍ਰਿਤ ਰਸ ਮੀਠਾ, वो नाम अमृत है और उसकी लज्जत बहुत मिठी है। इसे वास्ते मिठी है कि बाकी सब दुनिया दी लज्जतां फिकियां होनियां शुरू हो जांदियां हैं। इस वास्ते स्वामी जी कहंदे, मन नूं निर्मल करन दा, प्योर करन दा, पवित्र करन दा इक्को तरीका है कि तुसी अपने ख्याल नूं गुरमुखां दे जरिए वो सच्चे शब्द दे नाल जोड़ो, सच्चे नाम दे नाल जोड़ो। सतगुर शब्द सुनो गगना चढ़े, चेत लगाओ अपना ध्यान, जागत जागत अब मन जागा, झूठा लगा जहान। ਜਦੋਂ ਆਹਿਸਤਾ ਆਹਿਸਤਾ ਸਾਨੂੰ ਅੰਦਰੋਂ ਸ਼ਬਦ ਔਰ ਨਾਮ ਦੀ ਲੱਜ਼ਤ ਆਉਣੀ ਸ਼ੁਰੂ ਹੋ ਜਾਵੇਗੀ, ਸਵਾਮੀ ਜੀ ਕਹਿੰਦੇ ਆਹਿਸਤਾ ਆਹਿਸਤਾ ਤੁਹਾਡਾ ਮਨ ਜਾਗਣਾ ਸ਼ੁਰੂ ਹੋ ਜਾਵੇਗਾ। ਕੀ ਜਾਗਣਾ ਸ਼ੁਰੂ ਹੋ ਜਾਵੇਗਾ? ਇਸ ਨੂੰ ਆਪਣੇ ਘਰ ਦਾ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ। ਇਸ ਦੇ ਅੰਦਰ ਘਰ ਜਾਣ ਦਾ ਸ਼ੌਕ ਔਰ ਪਿਆਰ ਪੈਦਾ ਹੋਣਾ ਸ਼ੁਰੂ ਹੋ ਜਾਵੇਗਾ। ਇਹ ਦੁਨੀਆ ਦੀ ਇਹਨੂੰ ਅਸਲੀਅਤ ਪਤਾ ਲੱਗਣੀ ਸ਼ੁਰੂ ਹੋ ਜਾਵੇਗੀ, ਰਿਸ਼ਤੇਦਾਰਾਂ ਦੀ ਅਸਲੀਅਤ ਪਤਾ ਲੱਗਣੀ ਸ਼ੁਰੂ ਹੋ ਜਾਵੇਗੀ, और हौली हौली हमेशा वास्ते जाग पवेगा। और झूठा लगा जहान, जिस दुनिया ਨੂੰ ਇਹ ਐਂਡ ਆਲ ਔਰ ਬੀ ਆਲ ਸਮਝੀ ਬੈਠਾ ਸੀ, ਇਸ ਦੁਨੀਆ ਦੀ ਰਚਨਾ ਦੀ ਇਹਨੂੰ ਅਸਲੀਅਤ ਦਾ ਪਤਾ ਲੱਗ ਜਾਂਦਾ ਹੈ। ਸਭ ਨੇ ਨਾਸ਼ ਹੋ ਜਾਣਾ ਹੈ, ਸਭ ਨੇ ਫਨਾ ਹੋ ਜਾਣਾ ਹੈ। ਕਦੇ ਕਿਸੇ ਨਾਲ ਨਾ ਕੋਈ ਆਇਆ ਹੈ, ਨਾ ਕਦੇ ਕਿਸੇ ਨਾਲ ਕੋਈ ਗਿਆ ਹੈ। ਜਿਨ੍ਹਾਂ ਚੀਜ਼ਾਂ ਨਾਲ ਮੋਹ ਪਾਈ ਬੈਠੇ ਹਾਂ, ਪਿਆਰ ਪਾਈ ਬੈਠੇ ਹਾਂ, ਕਦੇ ਕਿਸੇ ਦਾ ਸਾਥ ਨਹੀਂ ਦਿੱਤਾ। ਕਈ ਸਾਨੂੰ ਛੱਡ ਕੇ ਜਾ ਚੁੱਕੇ ਹਨ, ਕਈਆਂ ਨੂੰ ਆਪਾਂ ਛੱਡ ਕੇ ਜਾਣ ਦੀ ਤਿਆਰੀ ਕਰੀ ਬੈਠੇ ਹਾਂ। ਇਹ ਤਾਂ ਕਰਮਾਂ ਦਾ ਸਿਲਸਿਲਾ ਹੈ, ਜਿਉਂ-ਜਿਉਂ ਖਤਮ ਹੁੰਦਾ ਹੈ ਸਭ ਆਪੋ ਆਪਣੇ ਸਫ਼ਰ ਤੇ ਤੁਰ ਪੈਂਦੇ ਹਨ। ਇਸ ਵਾਸਤੇ ਫਰਮਾਉਂਦੇ ਹਨ, ਜਿਸ ਰਚਨਾ ਨਾਲ ਇਤਨਾ ਮੋਹ ਕਰਿਆ ਕਰਦੇ ਸੀ, ਜਿਤਨਾ ਨਾਲ ਇਤਨਾ ਪਿਆਰ ਕਰਿਆ ਕਰਦੇ ਸੀ, ਉਹ ਦੁਨੀਆ ਦੀ ਅਸਲੀਅਤ ਸੀ ਸਮਝਣੀ ਸ਼ੁਰੂ ਹੋ ਜਾਂਦੀ ਹੈ। ਇਸੇ ਵਾਸਤੇ ਮਹਾਤਮਾ ਦੁਨੀਆ ਨੂੰ ਭਰਮ ਕਹਿ ਕੇ ਯਾਦ ਕਰਦੇ ਹਨ, ਦੂਜਾ ਕਹਿ ਕੇ ਯਾਦ ਕਰਦੇ ਹਨ, ਗੈਰ ਕਹਿ ਕੇ ਬਿਆਨ ਕਰਦੇ ਹਨ। ਆਪਣਾ ਕੌਣ ਹੈ? ਸਿਰਫ ਇੱਕੋ ਪਰਮਾਤਮਾ ਆਪਣਾ ਹੈ। ਇਸੇ ਵਾਸਤੇ ਸਵਾਮੀ ਜੀ ਨੇ ਕਿਹਾ ਸੀ, ਤਾਮ ਆਪਣੇ ਚਲੋ ਪਾਈ ਪਰਾਏ ਦੇਸ਼ ਨਹੀਂ ਰਹਿਣਾ, ਕਾਮ ਆਪਣਾ ਕਰੋ ਜਾਈ ਪਰਾਏ ਕਾਮ ਨਹੀਂ ਫਸਣਾ। ਨਾਮ ਗੁਰ ਕਾ ਸੰਭਾਲੇ ਚਲ, ਯਹੀ ਹੈ ਦਾਮ ਗਠਬੰਧਨਾ। ਇਹ ਦੇਸ਼ ਤੁਹਾਡਾ ਦੇਸ਼ ਨਹੀਂ ਹੈ, ਕੌਮ ਤੁਹਾਡੀ ਕੌਮ ਨਹੀਂ ਹੈ, ਮਜ਼ਹਬ ਤੁਹਾਡੇ ਮਜ਼ਹਬ ਨਹੀਂ ਹੈ। ਕਿਹੜੇ ਚੱਕਰਾਂ ਵਿੱਚ ਫਸ ਕੇ ਆਪਣੀ ਜ਼ਿੰਦਗੀ ਖਰਾਬ ਕਰਨ ਲੱਗੇ ਹੋਏ ਹੋ। ਤੁਹਾਡਾ ਦੇਸ਼ ਸੱਚਖੰਡ ਹੈ, ਤੁਹਾਡੀ ਕੌਮ ਸਤਨਾਮ ਹੈ, ਤੁਹਾਡਾ ਮਜ਼ਹਬ ਮਾਲਕ ਦਾ ਇਸ਼ਕ ਔਰ ਮਾਲਕ ਦਾ ਪਿਆਰ ਹੈ। ਤੁਸੀਂ ਤਾਂ ਸਾਰੀ ਉਮਰ ਪਰਾਇਆਂ ਧੰਦਿਆਂ ਵਿੱਚ ਹੀ ਆਪਣੀ ਉਮਰ ਨੂੰ ਗੁਜ਼ਾਰ ਦਿੱਤਾ। ਇਹਨਾਂ ਚੀਜ਼ਾਂ 'ਚੋਂ ਕਦੇ ਕਿਸੇ ਨੇ ਤੁਹਾਡਾ ਸਾਥ ਨਹੀਂ ਦੇਣਾ। ਤੁਸੀਂ ਤਾਂ ਪਰਾਏ ਗਧੇ ਬਣੇ ਬੈਠੇ ਹੋ, ਸਾਰੀ ਉਮਰ ਦੁਨੀਆ ਦਾ ਹੀ ਬੋਝਾ ਢੋਣ ਲੱਗੇ ਹੋਏ ਹੋ। ਆਪਣਾ ਵੀ ਕੁਝ ਕਰਨਾ ਚਾਹੀਦਾ ਹੈ। ਕਿਹੜੀ ਚੀਜ਼ ਆਪਣੀ ਹੈ? ਨਾਮ ਗੁਰ ਕਾ ਸੰਭਾਲੇ ਚੱਲ, ਗੁਰਮੁਖਾਂ ਕੋਲ ਜਾ ਕੇ ਸ਼ਬਦ ਦੀ ਕਮਾਈ ਕਰੋ, ਨਾਮ ਦੀ ਕਮਾਈ ਕਰੋ। ਇਹੋ ਇੱਕ ਐਸੀ ਚੀਜ਼ ਹੈ ਜਿਸ ਨੂੰ ਹਾਸਲ ਕਰਕੇ ਜ਼ਿੰਦਗੀ ਦੇ 4 ਦਿਨ ਸੁੱਖ ਔਰ ਸ਼ਾਂਤੀ ਦੇ ਕੱਟ ਸਕਾਂਗੇ, ਔਰ ਜਿਸ ਚੀਜ਼ ਨੂੰ ਪੱਲੇ ਬੰਨ ਕੇ ਦੁਨੀਆ ਚੋਂ ਸਾਥ ਲੈ ਕੇ ਜਾਵਾਂਗੇ। ਗੁਰੂ ਸਾਹਿਬ ਨੇ ਕਿਹਾ ਸੀ, ਬਿਨ ਨਾਮੇ ਕੋ ਸੰਗ ਨਾ ਸਾਥੀ, ਮੁਕਤੇ ਨਾਮ ਤੇ ਆਵਣਿਆ। ਉਸ ਨਾਮ ਦੀ ਕਮਾਈ ਤੋਂ ਬਗੈਰ ਨਾ ਕੋਈ ਮੁਕਤੀ ਹਾਸਲ ਕਰ ਸਕਦਾ ਹੈ, ਨਾ ਕਦੇ ਕਿਸੇ ਦੇ ਨਾਲ ਦੁਨੀਆ ਚੋਂ ਕੁਛ ਗਿਆ ਹੈ। ਖਾਲੀ ਹੱਥ ਆਉਂਦੇ ਹਾਂ, ਖਾਲੀ ਹੱਥ ਚਲੇ ਜਾਂਦੇ ਹਾਂ। ਇਸ ਵਾਸਤੇ ਫਰਮਾਉਂਦੇ ਹਨ, ਝੂਠਾ ਲਗਾ ਜਹਾਨ। ਜਿਸ ਰਚਨਾ ਨਾਲ ਇਤਨਾ ਸਾਡਾ ਮੋਹ ਸੀ, ਇਤਨਾ ਸਾਡਾ ਪਿਆਰ ਸੀ, ਜਿਨ੍ਹਾਂ ਦੇ ਸ਼ਕਲਾਂ ਔਰ ਪਦਾਰਥਾਂ ਵਾਸਤੇ ਆਪਣੀ ਜਾਨ ਤੱਕ ਕੁਰਬਾਨ ਕਰਨ ਨੂੰ ਤਿਆਰ ਹੋਏ ਬੈਠੇ ਸੀ, ਉਹਨਾਂ ਸ਼ਕਲਾਂ ਔਰ ਪਦਾਰਥਾਂ ਵੱਲ ਸਾਡਾ ਫਿਰ ਦੇਖਣ ਨੂੰ ਦਿਲ ਨਹੀਂ ਕਰਦਾ। ਜਾਗਤ ਜਾਗਤ ਅਬ ਮਨ ਜਾਗਾ, ਝੂਠਾ ਲਗਾ ਜਹਾਨ।
मन की मदद मिली सूरत को दोनों अपने महल समान। ਮਨ ਵਿੱਚ ਖਿਆਲ ਆਉਂਦਾ ਹੈ ਸਾਨੂੰ ਕੀ ਜ਼ਰੂਰਤ ਹੈ ਮਨ ਨੂੰ ਨਿਰਮਲ ਕਰੀਏ, ਪਿਓਰ ਕਰੀਏ, ਪਵਿੱਤਰ ਕਰੀਏ, ਆਪਣੇ ਟਿਕਾਣੇ ਦੇ ਪਹੁੰਚਾਈਏ, ਕਿਉਂਕਿ ਸਾਡੀ ਆਤਮਾ ਔਰ ਮਨ ਦੀ ਗੱਠਬੱਧੀ ਹੋਈ ਹੈ। ਜਿਤਨਾ ਚਿਰ ਮਨ ਆਪਣੇ ਟਿਕਾਣੇ ਤੇ ਨਹੀਂ ਪਹੁੰਚਦਾ ਉਤਨਾ ਚਿਰ ਸਾਡੀ ਆਤਮਾ ਕਦੇ ਆਪਣੇ ਟਿਕਾਣੇ ਤੇ ਨਹੀਂ ਪਹੁੰਚ ਸਕਦੀ। ਔਰ ਮਨ ਉਸ ਵਕਤ ਆਪਣੇ ਟਿਕਾਣੇ ਤੇ ਪਹੁੰਚੇਗਾ ਜਦੋਂ ਮਨ ਨੂੰ ਦੁਨੀਆ ਦੇ ਮੋਹ ਔਰ ਪਿਆਰ ਤੋਂ ਉੱਚਾ ਔਰ ਸੁੱਚਾ ਪਿਆਰ ਮਿਲ ਜਾਵੇਗਾ। ਉਹ ਸ਼ਬਦ ਦੀ ਲੱਜ਼ਤ ਹੈ, ਉਹ ਨਾਮ ਦੀ ਲੱਜ਼ਤ ਹੈ। ਇਸ ਵਾਸਤੇ ਸਵਾਮੀ ਜੀ ਕਹਿੰਦੇ ਜਦੋਂ ਮਨ ਨੂੰ ਸ਼ਬਦ ਦੇ ਨਾਲ ਜੋੜ ਦੇਵੋਗੇ ਤਾਂ ਫਿਰ ਆਤਮਾ ਨੂੰ ਵੀ ਉਸ ਮਨ ਦਾ ਫਾਇਦਾ ਹੋ ਜਾਂਦਾ ਹੈ, ਕਿਉਂਕਿ ਮਨ ਆਪਣੇ ਜਦੋਂ ਟਿਕਾਣੇ ਤੇ ਪਹੁੰਚਦਾ ਹੈ ਆਤਮਾ ਖੁਦ ਬ ਖੁਦ ਮਨ ਦੇ ਪੰਜੇ ਤੋਂ ਆਜ਼ਾਦ ਹੋ ਜਾਂਦੀ ਹੈ। ਮਨ ਆਪਣੇ ਟਿਕਾਣੇ ਪਹੁੰਚ ਜਾਂਦਾ ਹੈ, ਆਤਮਾ ਆਪਣੇ ਟਿਕਾਣੇ ਪਹੁੰਚ ਜਾਂਦੀ ਹੈ, ਕਿਉਂਕਿ ਆਤਮਾ ਦੇ ਅੰਦਰ ਤਾਂ ਆਪਣੇ ਇਸ਼ਕ ਦੀ ਪ੍ਰੇਮ ਹੈ, ਪਿਆਰ ਹੈ, ਕਸ਼ਿਸ਼ ਹੈ। ਆਤਮਾ ਦੇ ਅੰਦਰ ਸੂਈ ਤਾਂ ਹਮੇਸ਼ਾ ਮਿਕਨਾਤੀਸ ਦੀ ਤਰਫ ਦੌੜੀ ਚਲੀ ਜਾਂਦੀ ਹੈ, ਲੇਕਿਨ ਅਗਰ ਉਹਦੇ ਤੇ ਤੁਸੀਂ ਪੱਥਰ ਰੱਖ ਦੇਵੋ ਸੂਈ ਵਿਚਾਰੀ ਕੀ ਕਰ ਸਕਦੀ ਹੈ। ਆਤਮਾ ਦੀ ਜਿਹੜੀ ਨੈਚੁਰਲ ਇਨਕਲੀਨੇਸ਼ਨ ਹੈ, ਖਿੱਚ ਹੈ, ਉਹ ਆਪਣੇ ਅਸਲ ਦੀ ਤਰਫ ਪਰਮਾਤਮਾ ਦੀ ਤਰਫ ਹੈ। ਇਸੇ ਵਾਸਤੇ ਗੁਰੂ ਸਾਹਿਬ ਕਹਿੰਦੇ ਪੂਜਾ ਕਰੇ ਸਭ ਲੋਕ ਸੰਤੋ। ਸਾਰੀ ਦੁਨੀਆ ਦੇ ਜੀ ਮਾਲਕ ਦੇ ਭਗਤੀ ਔਰ ਮਾਲਕ ਦੇ ਪੂਜਾ ਵਿੱਚ ਲੱਗੇ ਹੋਏ ਹਨ, ਭਾਵੇਂ ਕੋਈ ਗਲਤ ਕਰਦਾ ਹੈ, ਭਾਵੇਂ ਕੋਈ ਠੀਕ ਕਰਦਾ ਹੈ, ਕਿਉਂਕਿ ਸਭ ਦੇ ਅੰਦਰ ਆਤਮਾ ਦੀ ਖਿੱਚ ਹੈ ਆਪਣੇ ਅਸਲ ਦੀ ਤਰਫ ਜਾਣ ਦੀ। ਇਸ ਵਾਸਤੇ ਅਗਰ ਸੂਈ ਤੋਂ ਪੱਥਰ ਨੂੰ ਹਟਾ ਲਵਾਂਗੇ ਸੂਈ ਸਿੱਧੀ ਜਾ ਕੇ ਮਿਕਨਾਤੀਸ ਵਿੱਚ ਸਮਾ ਜਾਂਦੀ ਹੈ। ਔਰ ਜਦੋਂ ਆਤਮਾ ਦੇ ਉੱਤੋਂ ਮਨ ਦਾ ਬੋਝ ਉਤਰ ਜਾਂਦਾ ਹੈ, ਪਾਪਾਂ ਦਾ ਕਰਮਾਂ ਦਾ ਬੋਝ ਉਤਰ ਜਾਂਦਾ ਹੈ, ਇਹ ਆਤਮਾ ਨੇ ਖੁਦ ਬ ਖੁਦ ਮਿਕਨਾਤੀਸ ਦੀ ਤਰ੍ਹਾਂ ਜਾ ਕੇ ਪਰਮਾਤਮਾ ਨਾਲ ਮਿਲ ਜਾਣਾ ਹੈ। ਇਸ ਵਾਸਤੇ ਸਵਾਮੀ ਜੀ ਕਹਿੰਦੇ ਆਤਮਾ ਨੂੰ ਵੀ ਸ਼ਬਦ ਦਾ ਫਾਇਦਾ ਹੋ ਜਾਂਦਾ ਹੈ, ਕਿਉਂਕਿ ਮਨ ਸ਼ਬਦ ਨੂੰ ਪਕੜ ਕੇ ਆਪਣੇ ਟਿਕਾਣੇ ਪਹੁੰਚ ਜਾਂਦਾ ਹੈ, ਆਤਮਾ ਇਸ ਦੇ ਪੰਜੇ ਤੋਂ ਆਜ਼ਾਦ ਹੋ ਕੇ ਆਪਣੇ ਟਿਕਾਣੇ ਪਹੁੰਚ ਜਾਂਦੀ ਹੈ। मन की मदद मिली सूरत को दोनों अपने महल समान। बिना शब्द ये मन न है जागे करो चाहे कोई अनेक विधान। ਬੜੇ ਦਾਅਵੇ ਨਾਲ ਕਹਿੰਦੇ ਹਨ ਕਿ ਸ਼ਬਦ ਔਰ ਨਾਮ ਦੀ ਕਮਾਈ ਤੋਂ ਬਗੈਰ ਕੋਈ ਉਪਾਅ ਕਰ ਲੋ, ਕੋਈ ਤਰੀਕਾ ਸੋਚ ਲੋ, ਤੁਹਾਡਾ ਮਨ ਕਦੇ ਨਿਰਮਲ ਨਹੀਂ ਹੋ ਸਕਦਾ, ਕਦੇ ਪਿਓਰ ਨਹੀਂ ਹੋ ਸਕਦਾ, ਕਦੇ ਪਵਿੱਤਰ ਨਹੀਂ ਹੋ ਸਕਦਾ। ਇਹੋ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਅਨਕ ਕਰਮ ਕਰੇ ਨਹੀਂ ਪਾਏ ਬਿਨ ਸਤਿਗੁਰ ਸਰਨਾਈ, ਕਿ ਅਨਕ ਕਰਮ ਕਰੇ ਨਹੀਂ ਪਾਏ। ਤੁਸੀਂ ਕਿਤਨੇ ਤਰੀਕੇ ਆਪਣੇ ਮਨ ਬੁੱਧੀ ਨਾਲ ਸੋਚ ਲਓ, ਤੁਸੀਂ ਕਦੇ ਕਾਮਯਾਬ ਨਹੀਂ ਹੋ ਸਕੋਗੇ। ਔਰ ਕੁਰਤਾ ਬੀਜ ਬੀਜੇ ਨਾ ਜਨਮੇ ਸਭ ਲਾਹਾ ਮੋਲ ਗਵਾਏ ਦਾ। ਅਗਰ ਜ਼ਮੀਨ ਦੇ ਤੁਸੀਂ ਹਮੇਸ਼ਾ ਬੇਮੌਸਮਾਂ ਬੀਜ ਹੀ ਬੀਜੀ ਜਾਵੋਗੇ ਉਹ ਸਾਰੀ ਮਿਹਨਤ ਤੁਹਾਡੀ ਫਜ਼ੂਲ ਚਲੇ ਜਾਵੇਗੀ। ਇਹ ਜਿਹੜਾ ਮੌਸਮ ਦਾ ਬੀਜ ਹੈ ਉਹ ਸ਼ਬਦ ਦੀ ਕਮਾਈ ਹੈ, ਨਾਮ ਦੀ ਕਮਾਈ ਹੈ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਨਾਮੇ ਤੁਲ ਨਾ ਪੁੱਜੀ ਸਭ ਡਿੱਠੀ ਠੋਕ ਵਜਾਏ, ਕਿ ਮੈਂ ਠੋਕ ਵਜਾ ਕੇ ਜ਼ਾਤੀ ਤਜਰਬਾ ਤੁਹਾਨੂੰ ਅੱਛੀ ਤਰ੍ਹਾਂ ਖੋਲ ਕੇ ਬਿਆਨ ਕਰਦਾ ਹਾਂ। ਕੋਈ ਚੀਜ਼ ਕਦੇ ਦੁਨੀਆ ਅੰਦਰ ਨਾਮ ਭਗਤੀ ਦਾ ਮੁਕਾਬਲਾ ਨਹੀਂ ਕਰ ਸਕਦੀ। ਬਿਨ ਨਾਮੇ ਹੋਰ ਪੂਜ ਨਾ ਹੋਈ ਪਰਮ ਪੁਰਨੀ ਲੋਕਾਈ। ਗੁਰੂ ਸਾਹਿਬ ਕਹਿੰਦੇ ਨਾਮ ਦੀ ਕਮਾਈ ਤੋਂ ਬਗੈਰ ਤਾਂ ਮਾਲਕ ਦੀ ਕੋਈ ਭਗਤੀ ਹੀ ਨਹੀਂ ਹੈ, ਪੂਜਾ ਹੀ ਨਹੀਂ ਹੈ। ਦੁਨੀਆ ਤੇ ਐਵੇਂ ਭਟਕਦੀ ਫਿਰਦੀ ਹੈ, ਕੋਈ ਕਿਸੇ ਤਰਫ ਇਸ਼ਨਾਨ ਕਰਨ ਤੁਰਿਆ ਜਾਂਦਾ ਹੈ, ਕੋਈ ਕਿਸੇ ਤਰਫ ਤੀਰਥ ਯਾਤਰਾ ਦੇ ਅੰਦਰ ਭਟਕਦਾ ਫਿਰਦਾ ਹੈ। ਆਪ ਫਰਮਾਉਂਦੇ ਨਾਮ ਵਸਾਰ ਚਲੇ ਅਨਮਾਰਗ ਅੰਤਕਾਲ ਪਛਤਾਈ ਹੈ। ਨਾਮ ਦੀ ਕਮਾਈ ਕਰਨ ਦਾ ਤਰੀਕਾ ਛੱਡ ਕੇ ਜਿਹੜੇ ਵੀ ਰਸਤੇ ਤੇ ਕੋਈ ਚੱਲਣ ਦੀ ਕੋਸ਼ਿਸ਼ ਕਰੇਗਾ ਉਹਨੂੰ ਅਖੀਰ ਮੌਤ ਦੇ ਵੇਲੇ ਪਛਤਾਉਣਾ ਪੈਂਦਾ ਹੈ, ਮੈਂ ਤਾਂ ਐਵੇਂ ਕੀਮਤੀ ਵਕਤ ਨੂੰ ਜ਼ਾਇਆ ਕਰ ਦਿੱਤਾ। ਕਿਉਂ ਪਛਤਾਉਣਾ ਪੈਂਦਾ ਹੈ? ਬਿਨ ਨਾਮੇ ਦਰ ਢੋਈ ਨਾਹੀ ਤਾਂ ਜਮ ਕਰੇ ਖੁਆਰੀ। ਨਾਮ ਦੀ ਕਮਾਈ ਤੋਂ ਬਗੈਰ ਕਦੇ ਕਿਸੇ ਨੂੰ ਆਪਣੇ ਘਰ ਜਾਣ ਦੀ ਇਜਾਜ਼ਤ ਨਹੀਂ ਮਿਲਦੀ, ਮਾਲਕ ਦੀ ਦਰਗਾਹ ਵਿੱਚ ਨਹੀਂ ਪਹੁੰਚ ਸਕਦਾ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ ਨਾਨਕ ਨਾਮ ਨਾ ਵਿਸਰੇ ਛੂਟੇ ਸ਼ਬਦ ਕਮਾਏ।
ਭਰਾਵਾ ਨਾਮ ਨੂੰ ਤਾਂ ਕਦੇ ਸੁਪਨੇ ਅੰਦਰ ਵੀ ਵਿਸਾਰਨ ਦੀ ਕੋਸ਼ਿਸ਼ ਨਾ ਕਰੀ, ਕਿਉਂਕਿ ਜਦੋਂ ਵੀ ਤੂੰ ਦੇਹ ਦੀਆਂ ਬੰਧਨਾਂ ਤੋਂ ਛੁੱਟੇਗਾ ਕੇਵਲ ਸ਼ਬਦ ਦੀ ਕਮਾਈ ਕਰਕੇ, ਨਾਮ ਦੀ ਕਮਾਈ ਕਰਕੇ। ਇਸੇ ਵਾਸਤੇ ਕ੍ਰਾਈਸਟ ਨੇ ਕਿਹਾ ਸੀ, sin against the Holy Ghost can never be forgiven। ਅਗਰ ਤੁਸੀਂ ਨਾਮ ਦੀ ਕਮਾਈ ਨੂੰ ਹੀ ਪਿੱਠ ਦੇ ਦੇਵੋਗੇ, ਨਾਮ ਦੀ ਕਮਾਈ ਹੀ ਨਹੀਂ ਕਰੋਗੇ, ਤੁਹਾਨੂੰ ਤੁਹਾਡੇ ਗੁਨਾਹਾਂ ਦੀ ਕਿਸੇ ਹਾਲਤ ਅੰਦਰ ਮੁਆਫੀ ਨਹੀਂ ਮਿਲ ਸਕਦੀ। ਜਿਹੜੀ ਚੀਜ਼ ਸਾਨੂੰ ਸਾਡੇ ਗੁਨਾਹਾਂ ਦੀ ਮੁਆਫਤ ਦਿੰਦੀ ਹੈ ਉਹ ਕੇਵਲ ਸ਼ਬਦ ਦੀ ਕਮਾਈ ਹੈ, ਉਹ ਕੇਵਲ ਨਾਮ ਦੀ ਕਮਾਈ ਹੈ। ਇਸ ਵਾਸਤੇ ਸਵਾਮੀ ਜੀ ਕਹਿੰਦੇ ਕਿਤਨੇ ਉਪਾਅ ਕਰਕੇ ਦੇਖ ਲਓ, ਮਹਾਤਮਾ ਦੀਆਂ ਖੜਾਵਾਂ ਦੀ ਪੂਜਾ ਕਰਕੇ ਦੇਖ ਲਓ, ਸਮਾਧਾਂ ਦੀ ਪੂਜਾ ਕਰਕੇ ਦੇਖ ਲਓ, ਖੂਹਾਂ ਦੇ ਪਾਣੀ ਪੀ ਕੇ ਦੇਖ ਲਓ, ਸਰੋਵਰਾਂ ਦੇ ਇਸ਼ਨਾਨ ਕਰਕੇ ਦੇਖ ਲਓ, ਉਹਨਾਂ ਦੇ ਗ੍ਰੰਥ ਪੋਥੀਆਂ ਪੜ੍ਹ ਕੇ ਦੇਖ ਲਓ। ਮੁਕਤੀ ਦਾ ਜਦੋਂ ਹੋਣੀ ਹੈ ਉਹ ਸ਼ਬਦ ਦੀ ਕਮਾਈ ਚੋਂ ਹੋਣੀ ਹੈ, ਨਾਮ ਦੀ ਕਮਾਈ ਚੋਂ ਹੋਣੀ ਹੈ। बिना शब्द ये मन न जागे, करो चाहे कोई अनेक विधान, यही उपाय छांट कर गाया, और पाना कर परमान। ਕਹਿੰਦੇ ਸਿਰਫ ਇਸੇ ਉਪਾਅ ਦੀ ਜ਼ਰੂਰਤ ਹੈ ਕਿ ਸੁਰਤ ਸ਼ਬਦ ਦਾ ਅਭਿਆਸ ਕਰੋ। ਇਹ ਨਹੀਂ ਕਿ ਗੰਗਾ ਗਏ ਤੇ ਗੰਗਾ ਰਾਮ ਬਣ ਗਏ, ਜਮਨਾ ਗਏ ਤੇ ਜਮਨਾ ਰਾਮ ਬਣ ਗਏ, ਜੋ ਕਿਸੇ ਨੇ ਕਿਹਾ ਕਰਨਾ ਸ਼ੁਰੂ ਕਰ ਦਿੱਤਾ। स्वामी जी कहते सुरत शब्द कमाई करना जतन दूर और सब दूर तरना। सिर्फ सुरत शब्द की कमाई करनी है। ये नहीं कि जो कोई कहना शुरू कर दे उस रस्ते ते चलना शुरू कर देना है। यो गुरु नानक साहब ने कहा सी राम नाम मन बेदिया अवर की करे विचार। ये मन जड़ा हिरन की तरह भटकता फिरता है, जदों भी बिन्निया जाएगा उस राम नाम को पकड़ के, उस शब्द को पकड़ के, और कोई विचार करने की तरीका सोचने की गुंजाइश ही नहीं है, जरूरत ही नहीं है। राम नाम तो आपका की मतलब है शब्द सुरत सुख उपजे प्रभ रातो सुख सा। आप कहते राम नाम तो मेरा मतलब लफ्ज नहीं है, राम नाम तो मतलब सुरत शब्द का अभ्यास है, नाम की कमाई है, जिस दे जरिए असी मालिक दे भगती विच रंगे जाने हाँ, मालिक दे प्यार दे रंगे विच रंगे जाने हाँ। ये जो भी मन ते दुनिया दे रचना दे रंग चढ़े हुए हैं सारे रंग उतर जाते हैं, मालिक दे भगती और मालिक दा प्यार दा रंग चढ़ जाता है। इस वास्ते आप फरमाते हैं और किसी उपाय की, किसी जतन की, किसी तरीके की जरूरत ही नहीं है। इस वास्ते जप तप पूजा पाठ पुण्य दान का जो भी फल है वो सब कुछ ही शब्द और नाम की कमाई में आ जाता है। जदों साडी जुबान ते दिन रात सिमरन चढ़िया होया है, तुसी देखो इस तो वड्डा होर जप केड़ा हो सकता है। जदों असी मालिक दी हुक्म रजा और पाने विच रहिंदे हाँ, इस तो वड्डा होर तप केड़ा हो सकता है। ਜਦੋਂ ਮਹਾਤਮਾ ਦੇ ਸਰੂਪ ਨੂੰ ਪਿਆਰ ਵਿੱਚ ਆ ਕੇ 24 ਘੰਟੇ ਨਾਲ ਲਈ ਫਿਰਦੇ ਹਾਂ, ਇਸ ਤੋਂ ਵੱਡੀ ਹੋਰ ਪੂਜਾ ਕਿਹੜੀ ਹੋ ਸਕਦੀ ਹੈ। ਜਦੋਂ ਅੱਖਾਂ ਪਿੱਛੇ ਆ ਕੇ ਉਸ ਅਨਹਦ ਬਾਣੀ ਨੂੰ 24 ਘੰਟੇ ਸੁਣਨ ਲੱਗੇ ਹੋਏ ਹਾਂ, ਇਸ ਤੋਂ ਵੱਡਾ ਹੋਰ ਪਾਠ ਕਿਹੜਾ ਹੋ ਸਕਦਾ ਹੈ। ਜਦੋਂ ਉਸ ਅੰਮ੍ਰਿਤ ਨੂੰ ਪੀ ਕੇ ਅੰਦਰੋਂ ਮਨ ਹੀ ਦੁਨੀਆ 'ਚ ਉਦਾਸ ਔਰ ਅਚਾਟ ਹੋ ਜਾਂਦਾ ਹੈ, ਇਸ ਤੋਂ ਵੱਡਾ ਹੋਰ ਵਿਰਾਗ ਕਿਹੜਾ ਹੋ ਸਕਦਾ ਹੈ। ना घर-बार छड्डण दी लोड़ पई, ना पुत्र धीआं त्यागण दी लोड़ पई, ना कौम और मदद बोलण दी लोड़ पई। केवल अपनी सुरत नूं अखां पिछे लिया के अंदर शब्द दे नाल जोड़ना है। इसे वास्ते गुरु साहब कहंदे ना कि सुरत शब्द पव सागर तरीए नानक नाम बखाने। जदों भी तुसी इस पव सागर नूं पार करोगे केवल सुरत शब्द का अभ्यास करके, नाम की कमाई करके। सो स्वामी जी नहीं चाहते साडा मन किसी वहम विच फस जावे, किसी भरम विच फस जावे। वो केवल सुरत शब्द के अभ्यास का जिक्र करते हैं, इसे चीज़ का साडे और इसे चीज़ का आप प्रचार करते हैं। यही उपाय छांट कर गाया और उपाय कर परमान। बिरथा बैस बिताने अपनी लगे ना कभी ठिकाना।
ਸੰਤ ਬਿਨਾ ਸਭ ਭਟਕੇ ਡੋਲੇ, ਬਿਨਾ ਸੰਤ ਨਹਿ ਸ਼ਬਦ ਪਛਾਨੈ। ਆਪ ਸੰਤ ਮਤ ਦਾ ਨਿਚੋੜ ਕਰਦੇ ਹਨ ਕਿ ਸ਼ਬਦ ਔਰ ਨਾਮ ਦੀ ਕਮਾਈ ਦੇ ਬਗੈਰ ਕਦੇ ਕੋਈ ਮਾਲਕ ਨੂੰ ਪਹਿਚਾਨਣ ਦੇ ਕਾਬਿਲ ਨਹੀਂ ਬਣਦਾ, ਔਰ ਸੰਤਾਂ ਦੇ ਬਗੈਰ ਕਦੇ ਕਿਸੇ ਨੂੰ ਸ਼ਬਦ ਔਰ ਨਾਮ ਦੀ ਸੋਝੀ ਹੀ ਨਹੀਂ ਆ ਸਕਦੀ, ਸਮਝ ਹੀ ਨਹੀਂ ਆ ਸਕਦੀ, ਕਦੇ ਉਹਨਾਂ ਦਾ ਖਿਆਲ ਹੀ ਸ਼ਬਦ ਦੇ ਨਾਲ ਨਹੀਂ ਜੁੜ ਸਕਦਾ। ਇਹੋ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਸੱਚੇ ਸ਼ਬਦ ਸੱਚੀ ਪਤ ਹੋਈ, ਬਿਨ ਨਾਮੇ ਮੁਕਤ ਨਾ ਪਾਏ ਕੋਈ, ਬਿਨ ਸਤਿਗੁਰ ਕੋਈ ਨਾਮ ਨਾ ਪਾਏ, ਪ੍ਰਭ ਐਸੀ ਬਣਤ ਬਣਾਈ ਹੈ। ਮਾਲਿਕ ਨੇ ਆਪਣੇ ਮਿਲਣ ਦਾ ਕੁਦਰਤੀ ਕਾਨੂੰਨ ਰੱਖਿਆ ਹੋਇਆ ਹੈ। ਜਦੋਂ ਮਿਲਦਾ ਹੈ ਸ਼ਬਦ ਔਰ ਨਾਮ ਦੀ ਕਮਾਈ ਦੇ ਜ਼ਰੀਏ ਮਿਲਦਾ ਹੈ, ਔਰ ਜਿਹਨੂੰ ਵੀ ਸ਼ਬਦ ਔਰ ਨਾਮ ਦੀ ਸੋਝੀ ਔਰ ਸਮਝ ਆਉਂਦੀ ਹੈ ਗੁਰਮੁਖਾਂ ਦੇ ਜ਼ਰੀਏ ਆਉਂਦੀ ਹੈ, ਸਾਧੂ ਸੰਤਾਂ ਮਹਾਤਮਾ ਦੇ ਜ਼ਰੀਏ ਆਉਂਦੀ ਹੈ। ਸੰਤ ਬਿਨਾ ਸਭ ਭਟਕੇ ਡੋਲੇ, ਬਿਨਾ ਸੰਤ ਨਹਿ ਸ਼ਬਦ ਪਛਾਨੈ। ਸ਼ਬਦ ਸ਼ਬਦ ਮੈਂ ਸ਼ਬਦ ਹੀ ਗਾऊं, ਤੂੰ ਵੀ ਸੁਰਤ ਲਗਾ ਦੇ ਤਾਨ। ਮਹਾਤਮਾ ਤਾਂ ਦੁਨੀਆ ਵਿੱਚ ਆ ਕੇ ਕੇਵਲ ਸ਼ਬਦ ਦਾ ਹੀ ਹੋਕਾ ਦਿੰਦੇ ਹਨ, ਨਾਮ ਦਾ ਹੀ ਹੋਕਾ ਦਿੰਦੇ ਹਨ। ਦੇਖ ਲਓ ਮਹਾਤਮਾ ਨੇ 40-40, 50-50 ਜ਼ਿੰਦਗੀ ਦੇ 60-60 ਸਾਲ ਆਪਣੇ ਸ਼ਬਦ ਦੇ ਪ੍ਰਚਾਰ ਵਿੱਚ ਲਗਾ ਦਿੱਤੇ, ਨਾਮ ਦੇ ਪ੍ਰਚਾਰ ਵਿੱਚ ਲਗਾ ਦਿੱਤੇ। ਕਿਸੇ ਨੇ ਕੌਮ ਨਹੀਂ ਬਣਾਈ, ਮਜ਼ਹਬ ਨਹੀਂ ਬਣਾਈ, ਜਾਇਦਾਦਾਂ ਨਹੀਂ ਬਣਾਈਆਂ, ਰੁਪਇਆ ਪੈਸਾ ਇਕੱਠਾ ਨਹੀਂ ਕੀਤਾ। ਹਰ ਇੱਕ ਮਹਾਤਮਾ ਨੇ ਉਸ ਸ਼ਬਦ ਦਾ ਪ੍ਰਚਾਰ ਕੀਤਾ ਹੈ, ਨਾਮ ਦਾ ਪ੍ਰਚਾਰ ਕੀਤਾ ਹੈ। स्वामी जी गुरु नानक साहब कहते, पवित्र पावन से जन साचे एक शब्द लिव लाई। ਜਿਹੜੇ ਲੋਕ ਸਾਰੇ ਦੁਨੀਆ 'ਚ ਮੋਹ ਔਰ ਪਿਆਰ ਕੱਢ ਕੇ ਇੱਕ ਸ਼ਬਦ ਦੇ ਨਾਲ ਖਿਆਲ ਜੋੜ ਲੈਂਦੇ ਹਨ, ਖੁਦ ਵੀ ਪਿਓਰ ਔਰ ਪਵਿੱਤਰ ਹੋ ਜਾਂਦੇ ਹਨ, ਔਰ ਉਹ ਸ਼ਬਦ ਦਾ ਨਾਮ ਦਾ ਪ੍ਰਚਾਰ ਕਰਕੇ ਲੋਕਾਂ ਨੂੰ ਵੀ ਸ਼ਬਦ ਦੇ ਨਾਲ ਜੋੜ ਕੇ ਪਿਓਰ ਕਰ ਲੈਂਦੇ ਹਨ, ਪਵਿੱਤਰ ਕਰ ਲੈਂਦੇ ਹਨ। ਮੁਕਤਾ ਸੇਵੇ ਮੁਕਤਾ ਹੋਵੇ, ਹਉਮੈ ਮਮਤਾ ਸ਼ਬਦੇ ਖੋਵੇ। ਜਿਹੜੇ ਲੋਕ ਹਉਮੈ ਔਰ ਮਮਤਾ ਨੂੰ ਸ਼ਬਦ ਦੀ ਕਮਾਈ ਕਰਕੇ ਆਪਣੇ ਅੰਦਰੋਂ ਦੂਰ ਕਰ ਦਿੰਦੇ ਹਨ, ਉਹ ਲੋਕਾਂ ਤੇ ਵੀ ਸ਼ਬਦ ਔਰ ਨਾਮ ਦਾ ਪ੍ਰਚਾਰ ਕਰਕੇ ਉਹਨਾਂ ਨੂੰ ਆਪਣੇ ਵਰਗਾ ਮੁਕਤਾ ਬਣਾ ਲੈਂਦੇ ਹਨ। ਇਸ ਵਾਸਤੇ ਕਹਿੰਦੇ ਕਿਸੇ ਸੰਤ ਮਹਾਤਮਾ ਦੀ ਜ਼ਿੰਦਗੀ ਦੇ ਹਾਲਾਤ ਪੜ੍ਹ ਕੇ ਦੇਖੋ, ਸ਼ਬਦ ਔਰ ਨਾਮ ਦੀ ਮਹਿਮਾ ਨਾਲ ਭਰੇ ਹੋਏ ਹਨ। ਮੈਂ ਕੱਲ ਅਰਜ਼ ਕੀਤੀ ਸੀ, ਪੰਜਵੀਂ ਪਾਤਸ਼ਾਹੀ ਨੇ ਇਸੇ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਬਣਾਈ ਸੀ ਕਿ ਕੇਵਲ ਗੁਰੂ ਨਾਨਕ ਸਾਹਿਬ ਦਾ ਘਰ ਹੀ ਨਾਮ ਦੀ ਮਹਿਮਾ ਨਹੀਂ ਕਰਦਾ। ਜਿਤਨੇ ਵੀ ਹਿੰਦੁਸਤਾਨ ਵਿੱਚ ਪਹਿਲੇ ਸੰਤ ਮਹਾਤਮਾ ਆਏ ਹਨ, ਜਿਨ੍ਹਾਂ ਦੀ ਬਾਣੀ ਆਪ ਨੂੰ ਮਿਲ ਸਕੀ, ਉਹਨਾਂ ਨੇ ਇਕੱਠੀ ਕਰਕੇ ਸਾਨੂੰ ਸਮਝਾਇਆ कि अच्छी तरह खोज करके देखो, हर एक महात्मा उस शब्द की महिमा करता आ रहा है। क्या वो मुसलमान है, क्या वो हिंदू है, क्या वो जट है, या वो कपड़े ठेकन वाला है, या वो और या किसी नीची जात का है या किसी होर जात का है। हर एक ने शब्द की महिमा की है, हर एक ने नाम की महिमा की है। शब्द शब्द मैं शब्द ही गाऊं, तू भी सुरत लगा दे तान। कर पावे 84 छूटे जन्म मरण की होवे हान। ਸ਼ਬਦ ਦੀ ਕਮਾਈ ਕਰਨ ਨਾਲ ਸਾਡਾ ਦੇਹ ਦੇ ਬੰਧਨਾਂ ਤੋਂ ਛੁਟਕਾਰਾ ਹੋ ਜਾਂਦਾ ਹੈ। ਅਸਲੀ ਘਰ ਪਹੁੰਚ ਜਾਂਦੇ ਹਾਂ, 84 ਦੇ ਜੇਲ੍ਹ ਖਾਨੇ ਤੋਂ ਹਮੇਸ਼ਾ ਵਾਸਤੇ ਬਚ ਜਾਂਦੇ ਹਾਂ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਸ਼ਬਦ ਮਰੇ ਮਨ ਨਿਰਮਲ, ਸ਼ਬਦ ਮਰੇ ਸੋ ਮਰ ਰਹੇ, ਫਿਰ ਮਰੇ ਨਾ ਦੂਜੀ ਵਾਰ। ਜਿਹੜੇ ਸ਼ਬਦ ਦੇ ਅੰਦਰ ਮਰ ਜਾਂਦੇ ਹਨ, ਉਹ ਹਮੇਸ਼ਾ ਵਾਸਤੇ ਹੀ ਮਰ ਜਾਂਦੇ ਹਨ। ਉਹਨਾਂ ਨੂੰ ਬਾਰ-ਬਾਰ ਮਰਨ ਦੀ ਲੋੜ ਨਹੀਂ ਪੈਂਦੀ ਕਿ ਫਿਰ ਕਦੇ ਉਹ ਜਨਮ ਹੀ ਨਹੀਂ ਲੈਂਦੇ। ਸੋ ਇਹ ਜਿਹੜਾ ਸ਼ਬਦ ਹੈ ਸਾਨੂੰ ਦੇਹ ਦੀਆਂ ਬੰਧਨਾਂ ਤੋਂ ਹੀ ਹਮੇਸ਼ਾ ਵਾਸਤੇ ਆਜ਼ਾਦ ਕਰ ਦਿੰਦਾ ਹੈ। ਕਰ ਪਾਵੇ 84 ਛੂਟੇ ਜਨਮ ਮਰਨ ਕੀ ਹੋਵੇ ਹਾਨ।
राधा स्वामी कहे बुझाई, बिना संत सब पटके खाना। ਸਭ ਕੁਝ ਬਿਆਨ ਕਰਕੇ ਸਵਾਮੀ ਜੀ ਮਹਾਰਾਜ ਸਾਨੂੰ ਸਿਰਫ ਇੱਕੋ ਹੀ ਉਪਦੇਸ਼ ਕਰਦੇ ਹਨ ਕਿ ਜੋ ਉਹਨਾਂ ਦਾ ਅਸਲੀ ਉਪਦੇਸ਼ ਹੈ, ਸੁਰਤ ਸ਼ਬਦ ਦਾ ਅਭਿਆਸ, ਉਸੇ ਤੇ ਚੱਲਣਾ ਚਾਹੀਦਾ ਹੈ। ਸੋ ਸਾਨੂੰ ਵੀ ਚਾਹੀਦਾ ਹੈ ਆਪ ਦੇ ਉਪਦੇਸ਼ ਤੋਂ ਫਾਇਦਾ ਉਠਾ ਕੇ ਸ਼ਬਦ ਦੇ ਨਾਲ ਖਿਆਲ ਜੋੜ ਕੇ ਰੱਖੀਏ, ਨਾਮ ਦੇ ਨਾਲ ਖਿਆਲ ਜੋੜ ਕੇ ਰੱਖੀਏ। ਰਾਧਾ ਸੁਆਮੀ ਕਹੇ ਬੁਝਾਈ, ਬਿਨਾ ਸ਼ਬਦ ਸਭ ਪਟ ਕੇ ਖਾਨਾ।